सोदर राग आसा महला पहला एक ओंकार सत गुर प्रसाद सो दर तेरा केहा सो कर केहा जित बह सर्ब संभाले वाजे तेरे नाद अनेक असंखा केते तेरे बावन हारे केते तेरे राग परिस्यों कहिए केते तेरे गावन हारे गावन तुधनु पवन पानी बैसंतर गावे राजा धर्म दुआरे गावन तुधनु चित गुप्त लिख जानन लिख लिख धर्म विचारे गावन तुधनु ईश्वर ब्रह्मा देवी सोहन तेरे सदा सवारे गावन तुधनु इंद्र इंद्रासन बैठे देवत्या दर नाले गावन तुधनु सिद्ध समाधि अंदर गावन तुधनु साध विचारे गावन तुधनु जति सती संतोखी गावन तुधनु वीर करारे गावन तुधनु पंडित पढ़न रखी शुर जुग जुग वेदा नाले गावन तुधनु मोहनिया मन मोहन सुरग मच पयाले गावन तुधनु रतन उपाय तेरे अठ साठ तीर्थ नाले गावन तुधनु जोध महाबल सूरा गावन तुधनु खानी चारे गावन तुधनु खंड मंडल ब्रह्मंडा कर कर रखे तेरे तारे से ही तुधनु गावन जो तुध पावन रते तेरे भगत रसाले होर केते तुधनु गावन से मैं चित न आवन नानक क्या विचारे सोई सोई सदा सच साहिब साचा साची नाई हैपी होसी जाय न जासी रचना जिन रचाई रंगी रंगी भांति कर कर जिनसी माया जिन उपाई कर कर देखै कीता अपना ज्यों तिस दी वडियाई जो तिस भावै सोई करसी फिर हुक्म ना करना जाई सो पात शाह शाह पत साहिब नानक रहन रजाई। गुरु प्यार वालियो आप जी ने यह शब्द सुनिया भी है ते यह शब्द नू पढ़िया भी है। जेड़ा सिख गुरु दे हुक्म नू मन के नितनेम बाणिया दा पाठ करदा है इस शब्द दे दो बारी दर्शन करदा है। सवेरे जपजी साहब विच भी असी पढ़दे हाँ ते सोदा रहराज साहब विच भी पढ़दे हाँ पर कुछ अंतर ने जपजी साहब दे विच ते सोदा रहराज साहब बाणी दे विच जो दर्ज है इन्हां दोहां च अंतर ने। जे एक सवाल साढ़े सामने आ जाए कि दोहां विच कितने अंतर ने सानू दा जवाब पता होना चाहिए। असी रोज़ पढ़न वाले हाँ जे साडा बच्चा ये सवाल कर दे पिता जी जां माता जी दोहें थावां दे उत्ते शब्द ने कि कुछ अंतर है जे है ते किन्ने ने जां क्यों है वाला अंतर ते साडे को जवाब चाहिए। अज असी विचार रहे हाँ इन्हां दोहां दे लिखण दे विच एक नहीं दो नहीं दस नहीं वी नहीं चाली नहीं पूरे 51 अंतर ने 51। जे असी यही शब्द याद करके ते सोदर बाणी दा जपजी साहब विच पढ़ लईए ते किन्नियां गलतियां हो गईयां। जे जपजी साहब वाला याद करके ते सोदर बाणी विच पढ़ दी उही ते किन्नियां गलतियां हो जाणगियां ये सोचो। पहला होमवर्क क्योंकि एक क्लास वांगू असी इत्थे बैठे हाँ घर जाके असी सोदर बाणी अते जपजी साहब दा जिहड़ा सोदर वाला शब्द है ना ये असी आमो सामने लिखना है ते फिर फर्क आप नोट करने हैं। ये तो मैं क्या ना 51 अंतर है पर तुसी भी जाके देखो भी है भी है कि नहीं कि है भी भाई साहब कह गए। ये अंतर क्यों रखे गए और आप दे ज्ञात हित यह ऐसा शब्द है जो गुरु ग्रंथ साहिब विच 3 बारी आ रहा है जपजी साहिब विच भी सोदर बाणी विच भी
ਜਦੋਂ ਆਸਾ ਰਾਗ ਆਰੰਭ ਹੁੰਦਾ, ਆਸਾ ਰਾਗ ਦੇ ਵਿੱਚ ਵੀ ਇਹ ਸ਼ਬਦ ਦਰਜ ਹੈ, ਉੱਥੇ ਫਿਰ ਫਰਕ ਹੈ। ਜਿਤਨੀ ਵਾਰੀ ਵੀ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਸ਼ਬਦ ਦੁਬਾਰਾ ਆਉਂਦਾ, ਅਕਸਰ ਉਹਦੇ ਵਿੱਚ ਕੁਝ ਨਾ ਕੁਝ ਭਿੰਨਤਾ ਮੇਰੇ ਮਾਲਕ ਨੇ ਰੱਖੀ ਹੈ। ਸਾਵਧਾਨਤਾ ਦੇ ਨਾਲ ਸਾਨੂੰ ਪੜ੍ਹਨਾ ਚਾਹੀਦਾ। ਇੱਕ ਥਾਂ 'ਤੇ ਜੋ ਲਿਖਿਆ ਹੈ, ਜੇ ਦੁਬਾਰਾ ਆਇਆ ਤਾਂ ਇਹ ਜ਼ਰੂਰੀ ਨਹੀਂ ਕਿ ਉਸੇ ਤਰ੍ਹਾਂ ਹੀ ਲਿਖਿਆ ਹੋਏਗਾ, ਕੁਝ ਭਿੰਨਤਾ ਹੋਏਗੀ, ਸਾਵਧਾਨਤਾ ਦੇ ਨਾਲ ਪਾਠ ਕਰਨਾ। ਸੋ ਪਹਿਲੀ ਗੱਲ, ਅਸੀਂ ਇਹ ਸ਼ਬਦ ਪੜ੍ਹਨ ਲੱਗੇ ਹਾਂ, ਬਹੁਤ ਸਾਵਧਾਨ ਰਹਿਣਾ, ਕਿਉਂਕਿ ਦੋ ਵਾਰੀ ਪੜ੍ਹਦੇ ਹਾਂ ਅਤੇ ਦੋਨੋਂ ਵਾਰ 'ਚ ਅੰਤਰ ਹੈ। ਪਾਠ ਆਰੰਭ ਕੀਤਾ, ਪਹਿਲਾਂ ਪੜ੍ਹਿਆ ਗਿਆ ਰਹਿਰਾਸ। ਆਪ ਨੂੰ ਇੱਕ ਸਵਾਲ ਪਾਵਾਂ, ਰਹਿਰਾਸ ਕਿਵੇਂ ਲਿਖਿਆ ਜਾਏਗਾ, ਤੁਸੀਂ ਦੱਸੋ। ਮੇਰੇ ਖਿਆਲ ਬਹੁਤਿਆਂ ਦਾ ਵਿਚਾਰ ਇਹ ਹੋਏਗਾ, ਰਾਰਾ ਹਾਹੇ ਨੂੰ ਸਿਹਾਰੀ, ਰਾਰੇ ਨੂੰ ਕੰਨਾ ਅਤੇ ਸੱਸਾ, ਇਹੀ ਹੋਏਗਾ ਨਾ ਵਿਚਾਰ। ਪਰ ਗਲਤ ਹੈ, ਇਸ ਤਰ੍ਹਾਂ ਨਹੀਂ ਲਿਖਿਆ ਹੋਇਆ। ਅਸੀਂ ਹੁਣ ਪੜ੍ਹਦੇ ਰੋਜ਼ ਹਾਂ, ਸਾਨੂੰ ਉਹਦੀ ਸਪੈਲਿੰਗ ਚੇਤੇ ਨਹੀਂ। ਪਰ ਅਫਸੋਸ ਦੀ ਗੱਲ ਹੈ ਕਿ ਜਿਹੜੀ ਸਟੀਕ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਨਾਂ 'ਤੇ ਛਪੀ ਹੋਈ ਹੈ, ਹੁਣ ਛਾਪਣ ਵਾਲਿਆਂ ਨੇ ਨਾਂ ਆਪ ਲਿਖਿਆ ਹੈ ਉਹਦੇ ਉੱਤੇ, ਉਹਨਾਂ ਨੇ ਵੀ ਇਸੇ ਤਰ੍ਹਾਂ ਹੀ ਲਿਖ ਦਿੱਤਾ ਹੈ, ਰਾਰਾ ਹਾਹੇ ਨੂੰ ਸਿਹਾਰੀ, ਰਾਰੇ ਨੂੰ ਕੰਨਾ ਅਤੇ ਸੱਸਾ ਰਹਿਰਾਸ। ਗੁਰੂ ਗ੍ਰੰਥ ਸਾਹਿਬ ਵੀ ਜਦੋਂ ਰਹਿਰਾਸ ਸ਼ਬਦ ਆਉਂਦਾ, ਉਦੋਂ ਹਾਹੇ ਨੂੰ ਸਿਹਾਰੀ ਨਹੀਂ, ਉਦੋਂ ਅਖੀਰਲੇ ਸੱਸੇ ਨੂੰ ਸਿਹਾਰੀ ਹੈ। ਆਪਦੇ ਸਾਹਮਣੇ ਸਕਰੀਨ ਹੈ, ਆਪ ਦੇਖ ਸਕਦੇ ਹੋ ਰਹਿਰਾਸ ਦਾ ਮਤਲਬ ਕੀ ਹੈ। ਨਿੱਕੀ ਨਿੱਕੀ ਗੱਲ ਵੀ ਅਸੀਂ ਵਿਚਾਰਨੀ ਹੈ। ਮਾਤਾ ਜੀ ਕੀ ਪੜ੍ਹ ਰਹੇ ਹੋ? ਬੇਟਾ ਮੈਂ ਰਹਿਰਾਸ ਦਾ ਪਾਠ ਕਰ ਰਹੀ ਹਾਂ। ਰਹਿਰਾਸ ਦਾ ਮਤਲਬ ਕੀ ਹੁੰਦਾ? ਅਤੇ ਮਾਤਾ ਨੂੰ ਪਤਾ ਹੀ ਨਾ ਹੋਵੇ। ਬੜਾ ਪਿਆਰਾ ਇਹਦਾ ਅੰਤ, ਬੜਾ ਪਿਆਰਾ ਇਹਦਾ ਅਰਥ ਹੈ। ਰਾਰਾ ਹਾਹਾ ਰਹ, ਜਿਹਦਾ ਅਰਥ ਹੈ ਰਾਹ, ਰਸਤਾ। ਰਾਰੇ ਨੂੰ ਕੰਨਾ, ਸੱਸੇ ਨੂੰ ਸਿਹਾਰੀ, ਇਹਦਾ ਅਰਥ ਹੈ ਰਾਸ਼ੀ, ਪੂੰਜੀ, ਰਸਤੇ ਦੀ ਪੂੰਜੀ। ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ, ਅੱਜ ਵਿਚਾਰਨੀ ਹੈ ਰਾਹ ਦੀ ਪੂੰਜੀ। ਅਸੀਂ ਸਾਰੇ ਚਾਹੁੰਦੇ ਹਾਂ ਕਿ ਰੱਬ ਦੇ ਘਰ ਪਹੁੰਚ ਜਾਈਏ, ਕਿਰਾਇਆ ਹੈਗਾ ਸਾਡੇ ਕੋਲ? ਅਸੀਂ ਕਿਧਰੇ ਵੀ ਪਹੁੰਚਣਾ ਹੋਵੇ, ਸਾਨੂੰ ਕਿਰਾਇਆ ਤਾਂ ਚਾਹੀਦਾ ਹੈ ਨਾ, ਰਸਤੇ ਦਾ ਖਰਚ ਤਾਂ ਚਾਹੀਦਾ ਹੈ ਨਾ। ਅਸੀਂ ਜੇ ਇੱਥੇ ਸਫ਼ਰ ਕਰਕੇ ਆਏ ਹਾਂ, ਟਿਕਟ ਲੈਣ ਵਾਸਤੇ ਪੈਸਾ ਚਾਹੀਦਾ, ਜੇ ਬਾਏ ਰੋਡ ਆਉਣਾ ਪੈਟਰੋਲ ਵਾਸਤੇ ਪੈਸਾ ਚਾਹੀਦਾ, ਕਿਰਾਏ ਵਾਸਤੇ ਪੈਸਾ ਚਾਹੀਦਾ, ਜੇ ਰੱਬ ਦੇ ਘਰ ਜਾਣਾ ਕੁਝ ਖਰਚ ਹੈ? ਹਜ਼ੂਰ ਕਹਿੰਦੇ ਉੱਥੇ ਵੀ ਖਰਚ ਚਾਹੀਦਾ, ਉੱਥੇ ਵੀ ਰਸਤੇ ਦੀ ਪੂੰਜੀ ਚਾਹੀਦੀ ਹੈ। ਉਹ ਰਸਤੇ ਦੀ ਪੂੰਜੀ ਕੀ ਹੈ? ਉਹ ਬਾਣੀ ਹੈ। ਇਸ ਕਰਕੇ ਬਾਣੀ ਦਾ ਨਾਮ ਪੰਥ ਨੇ ਰਹਿਰਾਸ ਰੱਖਿਆ। ਮੈਂ ਇੱਕ ਸ਼ਬਦ ਬੋਲਿਆ, ਪੰਥ ਨੇ ਨਾਮ ਰੱਖਿਆ ਰਹਿਰਾਸ, ਗੁਰੂ ਸਾਹਿਬ ਦਾ ਨਾਂ ਨਹੀਂ ਮੈਂ ਲਿਆ ਇੱਥੇ, ਕਿਉਂਕਿ ਗੁਰੂ ਸਾਹਿਬ ਜੀ ਦਾ ਸਿਰਲੇਖ ਹੈ ਸੋ ਦਰ। ਇਸ ਬਾਣੀ ਦਾ ਸਿਰਲੇਖ ਰਹਿਰਾਸ ਨਹੀਂ ਹੈ, ਇਸ ਬਾਣੀ ਦਾ ਸਿਰਲੇਖ ਹੈ ਸੋ ਦਰ, ਅਗਲੀ ਬਾਣੀ ਦਾ ਸਿਰਲੇਖ ਹੈ ਸੋ ਪੁਰਖ। ਇਹਨਾਂ ਦੋਹਾਂ ਨੂੰ ਮਿਲਾ ਕੇ ਅਤੇ ਪੰਥ ਨੇ ਕੁਝ ਸ਼ਬਦ ਹੋਰ ਇਹਦੇ ਨਾਲ ਜੋੜ ਕੇ ਇਹ ਸਮੁੱਚੇ ਦਾ ਨਾਂ ਰਹਿਰਾਸ ਜਿਹੜਾ ਪ੍ਰਚਲਿਤ ਹੋ ਗਿਆ ਹੈ। ਪਰ ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਇਹਦਾ ਸਿਰਲੇਖ ਦਰਜ ਹੈ, ਉਹ ਸੋ ਦਰ ਤੋਂ ਸ਼ੁਰੂ ਹੈ। ਰਹਿਰਾਸ ਗੁਟਕੇ ਵਾਲਿਆਂ ਨੇ ਸਾਡੀ ਤੁਹਾਡੀ ਸਹੂਲਤ ਵਾਸਤੇ ਉੱਪਰ ਲਿਖਿਆ, ਇਹ ਪਾਠ ਦਾ ਹਿੱਸਾ ਨਹੀਂ ਹੈ। ਇਸ ਕਰਕੇ ਵਿਦਵਾਨ ਕਹਿੰਦੇ ਨੇ ਜਦੋਂ ਪਾਠ ਕਰਨਾ ਉਦੋਂ ਰਹਿਰਾਸ ਇਸ ਤਰ੍ਹਾਂ ਕਹਿਣ ਦੀ ਲੋੜ ਨਹੀਂ ਹੈ, ਜਦੋਂ ਅਰਦਾਸ ਕਰਨੀ ਹੈ ਉਦੋਂ ਅਰਦਾਸ ਇਹ ਕਹਿਣ ਦੀ ਲੋੜ ਨਹੀਂ ਹੈ, ਜਦੋਂ ਜਪਜੀ ਸਾਹਿਬ ਦਾ ਪਾਠ ਕਰਨਾ ਉਦੋਂ ਜਪਜੀ ਸਾਹਿਬ ਇਹ ਕਹਿਣ ਦੀ ਲੋੜ ਨਹੀਂ ਹੈ। ਇਹ ਤਾਂ ਗੁਟਕੇ ਵਾਲਿਆਂ ਨੇ ਸਹੂਲਤ ਵਾਸਤੇ ਉੱਪਰ ਹੈਡਿੰਗ ਦਿੱਤਾ ਵੀ ਇੱਥੋਂ ਇਹ ਵਾਲਾ ਪਾਠ ਆਰੰਭ ਹੋ ਰਿਹਾ ਹੈ। ਸਤਿਗੁਰੂ ਜੀ ਨੇ ਸਿਰਲੇਖ ਆਪ ਲਿਖ ਦਿੱਤੇ ਨੇ, ਮੂਲ ਮੰਤਰ ਤੋਂ ਬਾਅਦ ਜਪ ਜਦੋਂ ਬੋਲਦੇ ਹਾਂ ਜਪਜੀ ਦਾ ਸਿਰਲੇਖ ਹੈ। ਇਸੇ ਤਰ੍ਹਾਂ ਜਦੋਂ ਅਸੀਂ ਸੋ ਦਰ ਰਾਗ ਆਸਾ ਮਹਿਲਾ ਪਹਿਲਾ ਬੋਲਦੇ ਹਾਂ, ਸੋ ਦਰ ਸਤਿਗੁਰੂ ਜੀ ਨੇ ਸਿਰਲੇਖ ਹੀ ਤਾਂ ਦਿੱਤਾ ਹੈ, ਸਾਨੂੰ ਆਪਣੇ ਤੌਰ ਉੱਤੇ ਕੋਈ ਸਿਰਲੇਖ ਦੇਣ ਦੀ ਲੋੜ ਨਹੀਂ। ਪਰ ਰਹਿਰਾਸ ਦਾ ਅਰਥ ਜ਼ਰੂਰ ਪਤਾ ਹੋਣਾ ਚਾਹੀਦਾ। ਫਿਰ ਮੈਂ ਕਹਿ ਦੇਵਾਂ, ਜਿਹੜਾ ਬੰਦਾ ਬਾਣੀ ਨਹੀਂ ਪੜ੍ਹਦਾ ਉਹਦੇ ਕੋਲ ਰੱਬ ਦੇ ਘਰ ਜਾਣ ਵਾਸਤੇ ਕਿਰਾਇਆ ਹੀ ਨਹੀਂ ਹੈਗਾ, ਪਹੁੰਚ ਨਹੀਂ ਸਕਦਾ। ਸੋ ਪਹਿਲੀ ਗੱਲ, ਅਸੀਂ ਬਾਣੀ ਇਸ ਕਰਕੇ ਪੜ੍ਹਨੀ ਹੈ ਕਿ ਅਸੀਂ ਇਸ ਬਾਣੀ ਦੇ ਰਾਹੀਂ ਹੀ ਰੱਬ ਦੇ ਨਾਲ ਮਿਲਾਪ ਹਾਸਲ ਕਰ ਸਕਦੇ ਹਾਂ। ਦੋ ਗੱਲਾਂ ਮੈਂ ਉਚਾਰਨ ਦੇ ਸੰਬੰਧ ਵਿੱਚ ਵੀ ਕਰਨੀਆਂ ਚਾਹੁੰਦਾ ਵਾਂ।
ਇਹਦੇ ਵਿੱਚ ਇੱਕ ਪੰਕਤੀ ਹੈ, ਉਹਦਾ ਪਾਠ ਵੀ ਇਸੇ ਤਰੀਕੇ ਨਾਲ ਕੀਤਾ ਗਿਆ। ਗਾਵਨ ਤੁਧਨੋ ਚਿੱਤ ਗੁਪਤ ਲਿਖ, ਜਾਣਨ ਨਹੀਂ ਹੈ। ਦੇਖੋ ਸਾਹਮਣੇ ਸਕਰੀਨ 'ਚ ਕੀ ਹੈ, ਰਾਣਾ ਪਹਿਲਾਂ, ਨੰਨਾ ਬਾਅਦ ਵਿੱਚੋਂ ਹੈ। ਅਸੀਂ ਉਚਾਰਨ ਕਰਨ ਲੱਗਿਆਂ ਨੰਨਾ ਪਹਿਲਾਂ ਬੋਲ ਜਾਂਦੇ, ਰਾਣਾ ਬਾਅਦ 'ਚ ਬੋਲ ਜਾਂਦੇ ਹਾਂ। ਇਹ ਹੈ ਜਾਣਨ ਅਤੇ ਜਾਣਨ, ਕਿੰਨਾ ਫਰਕ ਹੈ। ਸੋ ਅਸੀਂ ਅੱਖਰਾਂ ਦਾ ਧਿਆਨ ਰੱਖ ਕੇ ਪਾਠ ਕਰਨਾ, ਇਹਨੂੰ ਜਾਣਨ ਬੋਲਣਾ ਹੈ, ਜਾਣਨ ਨਹੀਂ ਬੋਲਣਾ। ਇਸੇ ਤਰ੍ਹਾਂ ਗਾਵਨ ਤੁਦਨੋ ਇੰਦਰ, ਇਹ ਪਾਠ ਨਹੀਂ ਹੈ। ਪੈਰ ਵੀ ਜਿਹੜਾ ਰਾਰਾ ਹੈ ਉਹਦਾ ਉਚਾਰਨ ਪੈਰ ਵਾਂਗ ਹੀ ਹੋਣਾ ਚਾਹੀਦਾ, ਇੰਦਰ ਅਤੇ ਇੰਦਰ। ਮੈਂ ਫਿਰ ਉਚਾਰਨ ਕਰ ਰਿਹਾ ਹਾਂ, ਇੰਦਰ ਅਤੇ ਇੰਦਰ, ਥੋੜ੍ਹਾ ਜਿਹਾ ਸੰਖੇਪ ਜਿਹਾ ਅੰਤਰ ਹੈ, ਉਹ ਸਾਨੂੰ ਪਤਾ ਹੋਣਾ ਚਾਹੀਦਾ। ਇਹ ਸਾਰੀ ਗੱਲ ਤਾਂ ਬਣੇਗੀ ਜੇ ਅਸੀਂ ਸਾਵਧਾਨਤਾ ਦੇ ਨਾਲ ਪਾਠ ਕਰਾਂਗੇ। ਗਾਵਨ ਤੁਦਨੋ ਪੰਡਿਤ, ਡੱਡੇ ਨੂੰ ਸਿਹਾਰੀ ਹੈ, ਪਰ ਅਕਸਰ ਕਈ ਪਾਠ ਕਰਨ ਲੱਗਿਆਂ ਪੰਡਤ ਡੱਡੇ ਦੀ ਸਿਹਾਰੀ ਛੱਡ ਦਿੰਦੇ ਹਨ। ਰਖੀ ਸੁਰ, ਜਪਜੀ ਸਾਹਿਬ ਵਿੱਚ ਹੈ ਰਖੀ ਸਰ, ਅਸੀਂ ਇੱਥੇ ਰਖੀ ਸਰ ਬੋਲ ਜਾਂਦੇ ਹਾਂ ਜਾਂ ਉੱਥੇ ਵੀ ਰਖੀ ਸੁਰ ਬੋਲ ਜਾਂਦੇ ਹਾਂ। ਇੱਥੇ ਹੈ ਸੁਰਗ, ਉੱਥੇ ਹੈ ਸੁਰਗਾ, ਅਸੀਂ ਦੋਵੇਂ ਥਾਂ 'ਤੇ ਕਈ ਵਾਰ ਇੱਕੋ ਪੜ੍ਹ ਜਾਂਦੇ ਹਾਂ। ਸੋ ਕਹਿਣ ਦਾ ਭਾਵ, ਪਹਿਲਾ ਧਿਆਨ ਇਹ ਰੱਖਣਾ ਹੈ ਕਿ ਇਹਦਾ ਉਚਾਰਨ ਬਹੁਤ ਧਿਆਨ ਦੇ ਨਾਲ ਕਰਨ ਦੀ ਲੋੜ ਹੈ। ਆਓ ਅਸੀਂ ਵੇਖੀਏ ਕਿ ਇਹਦੇ ਵਿੱਚ ਮਾਲਕ ਜੀ ਨੇ ਉਪਦੇਸ਼ ਕੀ ਦਿੱਤਾ ਹੈ। ਸਮੇਂ ਦੇ ਵਿੱਚ ਰਹਿੰਦਿਆਂ ਹੋਇਆਂ ਸਮਾਪਤੀ ਕਰਨੀ ਹੈ, ਇਸ ਕਰਕੇ ਸੰਖੇਪ ਦੇ ਵਿੱਚ ਹੀ ਅਰਥ ਕਰਾਂਗਾ। ਹਜ਼ੂਰ ਨੇ ਪਹਿਲਾਂ ਨਾਂ ਅੰਕਿਤ ਕੀਤਾ, ਸੋ ਦਰ। ਇਹਦੇ ਬਾਰੇ ਵੀ ਵੈਸੇ ਇੱਕ ਵਿਚਾਰ ਹੈ ਕਿ ਪੁਰਾਤਨ ਹਸਤਲਿਖਤ ਬੀੜਾਂ ਵਿੱਚ ਪਹਿਲਾਂ ਮੰਗਲ ਆਉਂਦੇ ਨੇ, ਇੱਕ ਓਅੰਕਾਰ ਸਤਿ ਗੁਰ ਪ੍ਰਸਾਦ ਪਹਿਲਾਂ ਆਉਂਦਾ। ਖੈਰ, ਜਿਵੇਂ ਅੱਜ ਕੱਲ੍ਹ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਸੋ ਦਰ ਪਹਿਲਾਂ। ਸੋ ਦਰ ਦਾ ਅਰਥ ਹੈ ਉਹ ਦਰਵਾਜ਼ਾ। ਦਰ ਦਾ ਅਰਥ ਕੀ ਹੈ? ਦਰਵਾਜ਼ਾ। ਯਾਦ ਵੀ ਰੱਖਣਾ ਅਸੀਂ, ਸੋ ਮੈਨੇ ਉਹ। ਰਾਗ ਆਸਾ, ਇਹ ਸ਼ਬਦ ਕਿਹੜੇ ਰਾਗ ਵਿੱਚ ਹੈ? ਆਸਾ ਰਾਗ ਵਿੱਚ ਹੈ। ਮਹਿਲਾ ਪਹਿਲਾ ਕਿਹੜੇ ਗੁਰੂ ਸਾਹਿਬ ਜੀ ਨੇ ਉਚਾਰਨ ਕੀਤਾ? ਪਹਿਲੇ ਪਾਤਸ਼ਾਹ ਜੀ ਧੰਨ ਗੁਰੂ ਨਾਨਕ ਦੇਵ ਜੀ ਨੇ ਉਚਾਰਨ ਕੀਤਾ ਹੈ। ਇੱਕ ਓਅੰਕਾਰ, ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹਨ, ਸਰਬ ਵਿਆਪਕ ਹਨ, ਉਹਨਾਂ ਵਰਗਾ ਹੋਰ ਕੋਈ ਨਹੀਂ। ਸੱਤ, ਹਮੇਸ਼ਾ ਕਾਇਮ ਰਹਿਣ ਵਾਲੇ ਹਨ। ਅਸੀਂ ਚਲੇ ਜਾਵਾਂਗੇ ਸਾਰੇ, ਸਾਡੇ ਵੱਡੇ ਵਡੇਰੇ ਚਲੇ ਗਏ, ਅਸੀਂ ਵੀ ਚਲੇ ਜਾਣਾ, ਸਾਡਾ ਨਾਮ ਵੀ ਖਤਮ ਹੋ ਜਾਏਗਾ। ਕਿੰਨੀਆਂ ਕੁ ਪੀੜ੍ਹੀਆਂ ਚੇਤੇ ਰੱਖਦੀਆਂ, ਸਾਡੇ ਪੜਦਾਦੇ ਦਾ ਨਾਂ ਵੀ ਕਈਆਂ ਨੂੰ ਨਹੀਂ ਪਤਾ ਹੋਏਗਾ। ਪੜਦਾਦੇ ਦੇ ਦਾਦੇ ਦਾ ਨਾਂ ਤਾਂ ਕਿਸੇ ਨੂੰ ਵੀ ਨਹੀਂ ਸ਼ਾਇਦ ਪਤਾ ਹੋਵੇ। ਨਾਮ ਵੀ ਗਿਆ, ਨਾਮ ਹਸਤੀ ਵੀ ਗਈ, ਨਾਮ ਵੀ ਚਲੇ ਗਿਆ, ਪਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਅਤੇ ਉਹਨਾਂ ਦੀ ਹਸਤੀ ਸਦੀਵੀ ਹੋਣ ਵਾਲੀ ਹੈ। ਸੱਤ ਦਾ ਅਰਥ ਹੈ ਗੁਰ ਪ੍ਰਸਾਦ। ਇਹਨੂੰ ਪ੍ਰਸ਼ਾਦ ਨਹੀਂ ਬੋਲਣਾ, ਪੱਪੇ ਦੇ ਪੈਰ ਚਰਾਰਾ, ਪ੍ਰਸਾਦ, ਸੱਸੇ ਪੈਰ ਬਿੰਦੀ ਵੀ ਨਹੀਂ ਲਗਾਉਣੀ। ਗੁਰੂ ਦੇ ਕਰਮ ਨਾਲ, ਗੁਰੂ ਦੀ ਰਹਿਮਤ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਐਸਾ ਅਕਾਲ ਪੁਰਖ ਵਾਹਿਗੁਰੂ ਪ੍ਰਾਪਤ ਹੁੰਦਾ ਹੈ। ਇਸ ਸੰਖੇਪ ਵਿੱਚ ਅਰਥ ਨੇ। ਅੱਗੇ ਮਾਲਕ ਜੀ ਨੇ ਗੱਲ ਕੀਤੀ, ਮੇਰਿਆ ਮਾਲਕਾ ਸੋਦਰ ਤੇਰਾ ਕਿਹਾ। ਇੱਥੇ ਕਿਹਾ ਦਾ ਮਤਲਬ ਇਹ ਨਹੀਂ ਕਿ ਪੁੱਛ ਰਹੇ ਨੇ ਵੀ ਕਿਹੋ ਜਿਹਾ ਵੀ ਮੈਨੂੰ ਪਤਾ ਹੀ ਨਹੀਂ, ਨਾ। ਗੁਰੂ ਨਾਨਕ ਦੇਵ ਜੀ ਉਸ ਘਰ ਨੂੰ ਮਹਿਸੂਸ ਕਰਦੇ ਨੇ, ਉਸ ਘਰ ਨੂੰ ਦੇਖ ਰਹੇ ਨੇ, ਉਸ ਦਰ ਨੂੰ ਦੇਖ ਰਹੇ ਨੇ, ਅਤੇ ਦੇਖ ਕੇ ਵਿਸਮਾਦ ਅਵਸਥਾ ਵਿੱਚ ਆ ਰਹੇ ਨੇ, ਬੜੇ ਅਚੰਭਿਤ ਹੋ ਰਹੇ ਨੇ ਅਤੇ ਹੈਰਾਨ ਹੋ ਕੇ ਕਹਿੰਦੇ ਨੇ, ਮੇਰਾ ਮਾਲਕਾ ਤੇਰਾ ਦਰਵਾਜ਼ ਕਿੱਡਾ ਸੋਹਣਾ ਹੈ। ਕਿਹਾ ਦਾ ਅਰਥ ਹੈ ਕਿੰਨਾ ਕਮਾਲ ਦਾ, ਕਿੰਨਾ ਸੋਹਣਾ ਹੈ। ਸੋ ਘਰ ਕਿਹਾ ਤੇਰਾ, ਉਹ ਘਰ ਵੀ ਕਿੰਨੇ ਕਮਾਲ ਦਾ ਹੈ। ਕਿਹੜਾ ਘਰ? ਜਿੱਤ ਬਹਿ, ਜਿੱਥੇ ਬੈਠ ਕੇ ਸਰਬ ਸੰਭਾਲੇ, ਸਾਰ ਜੀਵਾਂ ਦੀ ਤੂੰ ਸੰਭਾਲ ਕਰਦਾ ਹੈ। ਹੁਣ ਉਸ ਘਰ ਵਿੱਚ ਹੋ ਕੀ ਰਿਹਾ ਹੈ? ਘਰ ਕਿਹੜਾ ਹੈ? ਇਹ ਪੂਰਾ ਸੰਸਾਰ ਕਿਹਦਾ ਘਰ ਹੈ? ਮੇਰਾ ਘਰ ਤਾਂ ਹੈ ਨਹੀਂ, ਭੁਲੇਖ ਹੈ ਕਿ ਮੇਰਾ ਘਰ ਹੈ, ਭੁਲੇਖ ਹੈ ਕਿ ਸਾਡਾ ਘਰ ਹੈ। ਸਾਡਾ ਘਰ ਕੋਈ ਨਹੀਂ, ਇਸ 'ਤੇ ਪ੍ਰਾਹੁਣੇ ਹਾਂ। ਮਾਲਕ ਦਾ ਘਰ ਹੈ ਇਹ ਜੱਗ ਜਿਹੜਾ ਹੈ ਨਾ, ਇਹ ਸੱਚੇ ਦੀ ਕੋਠੜੀ ਹੈ। ਅਸੀਂ ਰੋਜ਼ ਪੜ੍ਹਦੇ ਹਾਂ
ਹਜ਼ੂਰ ਕਹਿੰਦੇ ਨੇ ਇਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਘਰ ਦਾਰ ਕਿੰਨੇ ਕਮਾਲ ਦਾ, ਇੱਥੇ ਵੇਖੋ ਕੀ ਕੁਛ ਹੋ ਰਿਹਾ। ਹਜ਼ੂਰ ਕਹਿੰਦੇ ਨੇ ਨਾਦ ਕਿੰਨੇ ਹੀ ਵੱਜ ਰਹੇ ਨੇ, ਅਣਗਿਣਤੀ ਉਹਨਾਂ ਨਾਦ ਉਹਨਾਂ ਆਵਾਜ਼ ਉਹਨਾਂ ਸਾਜ਼ਾਂ ਨੂੰ ਵਜਾਉਣ ਵਾਲੇ ਨੇ। ਕੇਤੇ ਤੇਰੇ ਰਾਗ ਪਰੀ ਸਿਉਂ ਕਹੀਏ, ਜਦੋਂ ਪਰੀ ਦੀ ਗੱਲ ਆਉਂਦੀ ਨਾ ਸਾਨੂੰ ਲੱਗਦਾ ਵੀ ਉਹ ਦੋ ਫੰਗਾਂ ਵਾਲੀ ਹੁੰਦੀ ਹੈ ਜਿਹੜੀ ਹਵਾ ਵਿੱਚ ਉੱਡਦੀ ਹੈ, ਉਸ ਪਰੀ ਦੀ ਗੱਲ ਚੱਲ ਰਹੀ ਹੈ, ਕਿਉਂਕਿ ਆਮ ਪਰੀ ਦੀ ਗੱਲ ਅਸੀਂ ਕਹਾਣੀਆਂ ਵਿੱਚ ਸੁਣੀ, ਪਰੀ ਕਹਿੰਦੇ ਉਹਨੂੰ ਨੇ, ਪਰ ਇੱਥੇ ਪਰੀ ਦਾ ਅਰਥ ਉਹ ਵਾਲੀ ਪਰੀ ਨਹੀਂ ਹੈ। ਨਿਤਨੇਮ ਦੇ ਵਿੱਚ ਤੁਸੀਂ ਅਨੰਦ ਸਾਹਿਬ ਦਾ ਪਾਠ ਕਰਦੇ ਹੋ, ਉੱਥੇ ਵੀ ਆਉਂਦਾ, ਉੱਥੇ ਵੀ ਰਾਗ ਦੀ ਗੱਲ ਆਉਂਦੀ ਹੈ, ਰਾਗ ਰਤਨ ਪਰਿਵਾਰ ਪਰੀਆਂ, ਉੱਥੇ ਵੀ ਪਰੀਆਂ ਦੀ ਗੱਲ ਆਉਂਦੀ ਹੈ, ਇੱਥੇ ਵੀ ਰਾਗ ਦੀ ਗੱਲ ਆਈ ਤਾਂ ਰਾਗ ਦੇ ਨਾਲ ਪਰੀ ਸ਼ਬਦ ਆਇਆ। ਅਸਲ ਵਿੱਚ ਰਾਗ ਰਾਗਣੀ ਪ੍ਰਣਾਲੀ ਦੇ ਵਿੱਚ ਰਾਗਾਂ ਦੀਆਂ ਕੁਝ ਘਰ ਵਾਲੀਆਂ ਮੰਨੀਆਂ ਗਈਆਂ ਹਨ। ਜਿਵੇਂ ਰਾਗਮਾਲਾ ਦਾ ਜੇ ਅਰਥ ਕਰੀਏ ਨਾ, ਰਾਗ ਏਕ ਸੰਗ ਪੰਚ ਬਰੰਗਨ, ਬਰੰਗਨ ਉਹਨਾਂ ਦੇ ਘਰ ਵਾਲੀਆਂ ਨੇ, ਇੱਕ ਰਾਗ ਹੈ ਉਹਦੀਆਂ ਪੰਜ ਘਰ ਵਾਲੀਆਂ ਨੇ, ਸੰਗ ਅਲਾਪੈ ਅੱਠੋਂ ਨੰਦਨ, ਅੱਗੇ ਉਹਨਾਂ ਦੇ ਅੱਠ ਪੁੱਤਰ ਨੇ, ਇਹ ਵਿਚਾਰਧਾਰਾ ਚੱਲੀ ਆ ਰਹੀ ਹੈ ਜੋ ਰਾਗ ਰਾਗਣੀ ਪ੍ਰਣਾਲੀ ਆ ਉਹਦੇ ਵਿੱਚ। ਉਹਨਾਂ ਦੀਆਂ ਘਰ ਵਾਲੀਆਂ ਨੂੰ ਪਰੀਆਂ ਕਿਹਾ ਜਾਂਦਾ। ਹਜ਼ੂਰ ਕਹਿੰਦੇ ਨੇ ਕਿੰਨੇ ਹੀ ਰਾਗ ਅਤੇ ਕਿੰਨੇ ਹੀ ਰਾਗਣੀਆਂ, ਸੋ ਪਰੀਆ ਦਾ ਅਰਥ ਹੋਏਗਾ ਜਾਂ ਪਰੀ ਦਾ ਅਰਥ ਹੋਏਗਾ ਰਾਗਣੀਆਂ, ਕਿੰਨੇ ਹੀ ਰਾਗ ਅਤੇ ਕਿੰਨੇ ਹੀ ਰਾਗਣੀਆਂ ਕਹੇ ਜਾਂਦੇ ਹਨ, ਕਿੰਨੇ ਹੀ ਉਹਨਾਂ ਨੂੰ ਗਾਉਣ ਵਾਲੇ ਹਨ। ਫਿਰ ਅੱਗੇ ਲਿਸਟ ਸ਼ੁਰੂ ਹੋ ਗਈ। ਹਜ਼ੂਰ ਕਹਿੰਦੇ ਤੈਨੂੰ ਹਵਾ ਵੀ ਗਾ ਰਹੀ, ਤੈਨੂੰ ਪਾਣੀ ਵੀ ਗਾ ਰਿਹਾ, ਬੈਸੰਤਰ ਮੈਨੇ ਤੈਨੂੰ ਅੱਗ ਵੀ ਗਾ ਰਹੀ, ਧਰਮ ਰਾਜ ਵੀ ਤੈਨੂੰ ਗਾ ਰਿਹਾ, ਚਿੱਤਰ ਗੁਪਤ ਵੀ ਤੈਨੂੰ ਗਾ ਰਹੇ ਹਨ, ਜਿਨ੍ਹਾਂ ਦਾ ਲਿਖਿਆ ਹੋਇਆ ਧਰਮ ਰਾਜਾ ਵਿਚਾਰਦਾ ਹੈ। ਫਿਰ ਵੱਡੇ ਵੱਡੇ ਦੇਵਤੇ ਜਿਨ੍ਹਾਂ ਨੂੰ ਮੰਨਿਆ ਜਾਂਦਾ ਹੈ, ਸ਼ਿਵਜੀ ਬ੍ਰਹਮਾ ਦੇਵੀਆਂ ਆਦਿਕ, ਉਹ ਵੀ ਤੈਨੂੰ ਗਾ ਰਹੇ ਹਨ, ਤੇਰੇ ਦਰ ਉੱਤੇ ਸ਼ੋਭਾ ਪਾ ਰਹੇ ਹਨ। ਫਿਰ ਜੋ ਦੇਵਤਿਆਂ ਦਾ ਰਾਜਾ ਇਹ ਜੇ ਪਤਾ ਨਹੀਂ ਕਿੰਨੇ ਇੰਦਰ, ਇਹ ਵੀ ਤੈਨੂੰ ਗਾ ਰਹੇ ਹਨ, ਆਪਣੇ ਆਸਣਾਂ 'ਤੇ ਬੈਠ ਕੇ ਸਿੱਧ ਗਾ ਰਹੇ ਹਨ, ਸਾਧ ਗਾ ਰਹੇ ਹਨ, ਜਤੀ ਸਤੀ ਸੰਤੋਖੀ ਵੱਡੇ ਵੱਡੇ ਸੂਰਮੇ ਇਹ ਵੀ ਗਾ ਰਹੇ ਹਨ, ਪੰਡਿਤ ਗਾ ਰਹੇ ਹਨ, ਵੱਡੇ ਰਖੀ ਸੁਰਮੇ ਨੇ, ਵੱਡੇ ਵੱਡੇ ਰਿਖੀ ਉਹ ਵੀ ਗਾ ਰਹੇ ਹਨ, ਵੇਦਾਂ ਧਾਰਮਿਕ ਪੁਸਤਕਾਂ ਦੇ ਨਾਲ ਗਾ ਰਹੇ ਹਨ। ਗਾਵਣ ਤੁਦਨੋਂ ਮੋਹਣੀਆਂ ਮਨ ਮੋਹਨ, ਮਨ ਨੂੰ ਮੋਹ ਲੈਣ ਵਾਲੀਆਂ ਮੋਹਣੀਆਂ ਤੈਨੂੰ ਗਾ ਰਹੀਆਂ ਹਨ, ਜਿਨ੍ਹਾਂ ਨੇ ਸਵਰਗ ਲੋਕ, ਕਿਉਂਕਿ ਆਇਆ ਸੁਰਗ ਮੱਛ ਪਿਆਲੇ, ਬੱਚੇ ਸਮਝਣਗੇ ਕਿ ਮੱਛ ਦਾ ਅਰਥ ਮੱਛੀ ਹੈ, ਖਬਰੇ ਮੱਛ ਦਾ ਅਰਥ ਹੈ ਮਾਤ ਲੋਕ ਜਿੱਥੇ ਅਸੀਂ ਬੈਠੇ ਹਾਂ, ਸਵਰਗ ਲੋਕ ਦੇ ਜੀਵ, ਇਸ ਮਾਤ ਲੋਕ ਦੇ ਜੀਵ, ਪਾਤਾਲ ਲੋਕ ਦੇ ਜੀਵ, ਜਿਨ੍ਹਾਂ ਦਾ ਮਨ ਮੋਹਿਆ ਹੋਇਆ ਮੋਹਣੀਆਂ ਨੇ, ਉਹ ਮੋਹਣੀਆਂ ਵੀ ਤੈਨੂੰ ਗਾ ਰਹੀਆਂ ਹਨ। ਗਾਵਨ ਤੁਦਨੋ ਰਤਨੂ ਪਾਏ ਤੇਰੇ 68 ਤੀਰਥ ਨਾਲੇ, 8 ਜਮ੍ਹਾਂ 60 68 68 68 ਤੀਰਥ ਜੋ ਮੰਨੇ ਜਾਂਦੇ ਹਨ ਉਹ ਵੀ ਤੈਨੂੰ ਗਾ ਰਹੇ ਹਨ, ਜੋ ਸਮੁੰਦਰ ਵਿੱਚੋਂ ਰਤਨ ਪੈਦਾ ਹੋਏ ਮੰਨੇ ਜਾਂਦੇ ਹਨ ਉਹ ਵੀ ਤੈਨੂੰ ਗਾ ਰਹੇ ਹਨ। ਸੋ ਇੱਥੇ ਗਾਉਣ ਦੀ ਗੱਲ ਚੱਲੀ ਵੀ ਕਈ ਤੈਨੂੰ ਗਾ ਰਹੇ ਹਨ, ਬਹੁਤੀ ਔਖੀ ਬਾਣੀ ਨਹੀਂ ਹੈ, ਬਸ ਥੋੜ੍ਹਾ ਜਿਹਾ ਧਿਆਨ ਇਕਾਗਰ ਕਰਨ ਦੀ ਲੋੜ ਹੈ। ਬਾਰ ਬਾਰ ਇਹ ਗੱਲ ਆ ਰਹੀ ਕਿ ਤੈਨੂੰ ਇਹ ਵੀ ਗਾ ਰਹੇ ਨੇ, ਤੈਨੂੰ ਇਹ ਵੀ ਗਾ ਰਹੇ ਹਨ, ਪਰ ਸਵਾਲ ਪੈਦਾ ਹੁੰਦਾ ਹੈ ਵੀ ਕਿਵੇਂ ਗਾ ਰਹੇ ਨੇ, ਪਾਣੀ ਕਿਵੇਂ ਗਾ ਰਿਹਾ ਸਾਨੂੰ ਤਾਂ ਸੁਣਦਾ ਨਹੀਂ, ਹਵਾ ਕਿਵੇਂ ਗਾ ਰਹੀ ਹੈ ਸਾਨੂੰ ਤਾਂ ਸੁਣਦਾ ਨਹੀਂ, ਅੱਗ ਕਿਵੇਂ ਗਾ ਰਹੀ ਹੈ। ਅਖੀਰਲੀ ਪੰਕਤੀ ਜਦੋਂ ਅਸੀਂ ਪੜ੍ਹਦੇ ਹਾਂ ਨਾ, ਉਹਦੇ ਵਿੱਚ ਮਾਲਕ ਕਹਿੰਦੇ ਨੇ ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ ਨਾਨਕ ਰਹਿਣ ਰਜ਼ਾਈ। ਇਹਨਾਂ ਪੰਕਤੀ ਨੂੰ ਚੰਗੀ ਤਰ੍ਹਾਂ ਸਮਝੀਏ, ਫਿਰ ਮੈਂ ਦੁਹਰਾ ਰਿਹਾ ਇਹ ਤੋਂ ਪਹਿਲੀ ਪੰਕਤੀ ਵੀ, ਜੋ ਤਿਸ ਭਾਵੈ ਸੋਈ ਕਰਸੀ, ਜੋ ਕੁਝ ਪ੍ਰਭੂ ਨੂੰ ਚੰਗਾ ਲੱਗਦਾ ਹੈ ਉਹੀ ਉਹ ਕਰਦਾ ਹੈ, ਫਿਰ ਹੁਕਮ ਨਾ ਕਰਨਾ ਜਾਈ, ਕੋਈ ਜੀਵ ਉਹਦੇ ਅੱਗੇ ਆਕੜ ਨਹੀਂ ਸਕਦਾ, ਹੁਕਮ ਨਹੀਂ ਕਰ ਸਕਦਾ, ਹੈਂਕੜਬਾਜ਼ੀ ਨਹੀਂ ਦਿਖਾ ਸਕਦਾ। ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ, ਦੇਖੋ ਜੇ ਅਸੀਂ ਜਪਜੀ ਸਾਹਿਬ ਵਿੱਚ ਇੱਥੇ ਵੀ ਧਿਆਨ ਮਾਰੀਏ ਨਾ, ਉੱਥੇ ਹੈ ਪਾਤ ਸਾਹਿਬ,
असी कदे भी जपजी साहब का पाठ करते करते सोदार नहीं शुरू कर देंगे अगे। कई बार इस तरह ही होंगे है ना, जपजी साहब का पाठ किया अगे आसा मेला पहला शुरू कर दिता, जां सोदर बाणी का पाठ किया समाप्ति की मुंदा संतोख अगे शुरू हो जाता है, क्योंकि बेध्याने होंगे अस जो पाठ कर रहे खुद ही सुनते नहीं है। पत ते पात का भी ध्यान रख लिए पता लग जाएगा असी केड़ी बाणी पढ़ रहे हाँ। सो पात शाह शाह पत साहिब नानक रहन रजाई, ओ प्रभु पूरे संसार का पातशाह है, पातशाहां का भी पातशाह है। तो अखीर विच कहिंदे ने हे नानक उस दी रजा विच रहना ही फबदा है। नानक रहन रजाई, रजा विच रहना चाहीदा है। सवाल पैदा हो गया सच्चे पातशाह साडी मां ते सानू होर तरह समझाउंदी सी, तुसी होर तरह ही समझाई जांदे हैं, किवें साडी माता ने कहना वेख मुन्नी भी पढ़ रही है, सोनू भी पढ़ रहा है, गोलू भी पढ़ रहा है, ते बाद सानू कहना तू भी पढ़िया कर, एदी हुंदा है ना। जे बच्चा रोटी नहीं खांदा ओ वेख ओ शीला भी रोटी खांदी है, ओ भी खा रहा है, तू भी रोटी खाया कर। सच्चे पातशाह जी तुसी सारी बाणी विच इह किहा ओ भी गाउंदे हन, इह भी गाउंदे हन, ओ भी गाउंदे हन, जो साडी गल आई सानू कहता रजा विच रहना चाहीदा है। समझ नहीं आई, कुछ समझ नहीं आई। तुसी पहला गाउण दी गल कहिंदे रहे पर समाप्ति की कि रजा विच रहना चाहीदा है। जदों गुरु ग्रंथ साहिब जी कोल बैठ गए तो सतगुरु जी ने कृपा की ते आखण लगे सिफत सलाहण तेरा हुक्म रजाई। रब जी की सिफत सलाह करन दा मतलब भी यह है उदी हुक, उदे हुकम विच उदी रजा विच रहना, यही उदी सिफत सलाह करनी है। सो गाउण दा मतलब ही उदी रजा विच रहना। हुण समझ आ गई मेरिया मालका, ये हवा ते तेरे हुक्म विच है, ये पानी ते तेरा हुक्म मनदा है। नहीं समझ आई, भाई गुरदास जी को चलते हैं। भाई गुरदास जी सानू समझाउंदे कि वेखो किवें हुक्म मन रहा है। कहें धरती देखी है, अज कल तो सानू सौखा है समझना, पढ़ाई लिखाई असी करदे हां, सानू कोई सहारा है, असी धरती दे सहारे खड़े हाँ, ये छत पिलर दे सहारे उत्ते खड़ी हुई है, धरती नू किहड़ा सहारा है? धरती तो कदे घूम रही है हवा दे विच, इहनू किहड़ा सहारा है? वह पुरानी गल ते गई भी थले एक बल्द है, उन्हें चुक लिया सिर दे उत्ते, उत्ते ते काटा वज गया, वह तो गलत है। धरती हुण बिना सहारे तो आकाश कोई पिलर नजर आउंदा? हजूर कहिंदे इह उहदा हुक्म मन के खड़े हुए। भाई गुरदास जी कहिंदे पै विच तरत आगास है, निराधार पै भार धराया। धरती ने किन्ना भार अपने उत्ते सह लिया, पर अपने टिकाने वास्ते रब ने कोई सहारा जिहड़ा नहीं लाया, उहदे हुक्म विच उत्ते खड़ोती हुई है, उहदा हुक्म मन रही है, उहदे हुक्म विच है। पौण पाणी बैसंतरो, हवा पाणी ते अग पै विच रखे मेल मिलाया। हुण जे अग उत्ते पाणी पा देवां की होएगा? अग बुझ जाएगी। जे पाणी विच मिट्टी पा देवां की होएगा? घुल जाएगी। पर अज जिन्ने भी असी बैठे हैं ना, साडे सारयां दे शरीर विच अग हैगी है। थर्मामीटर ला के बुखार चैक करदे कि नहीं करदे? की है उह? अग ही है उह अंदर। पाणी भी हैगा अंदर, जिन्ना ब्लड है की है? पाणी है। आ शरीर की है? मिट्टी है। पर वेखो किवें एक दूए नूं सहारा दे रहे ने, अंदरली अग नूं खून आदक जो पानी कहिंदे 70% तो भी ज़्यादा मनुख दे अंदर जे पानी दी गल करिए पर अगर नूं खत्म तो नहीं कर रहा, साडा शरीर टैंपरेचर जिहड़ा हैगा वह किवें मेनटेन है? कहिंदे ने ये विरोधी ताकतां ने एक प्रकार लग रही, पर मालक दे हुक्म दे विच सब मिलके बैठियां ने। इस तरह पानी अंदर धरत धर विण थम्मा आगास रहाया। धरती नूं पट्टो, थलों पानी निकलदा कि नहीं निकलदा? कदे तुसीं वेख्या कि मैं पानी दा गलास चुक्का ते मिट्टी पा देवां पानी दे गलास विच, मिट्टी उपर रहेगी कि पानी उपर आ जाएगा?
मिट्टी थले बैठ जाएगी ना, पर इत्थे तो उल्ट होया पिया काम, मिट्टी उपर है पानी थले है, और हद की गल साफ पानी है, मिट्टी घुली भी कोई नहीं हुई। असी हैंडपंप लगाने है, पानी साफ आ जाता है, बोर कहते पानी साफ आ जाता है, धरती उपर पानी थले, दूजे पासे फिर धरती। फिर लोग कहते जी करामात दिखाओ, थोड़िया करामात ने देखण वाले बनीए, रब दी किनिया करामात साढ़े आले दुआले ने चंबत करन वालियां। हजूर कहिंदे उहदे हुकम दे विच वेखो किवें इह सब कुछ है, कठ है अंदर अगन धर, कर प्रफुल्लत सफल फलाया। जे अग ते लकड़ी कट्ठे रख दी की होएगा, लकड़ी सड़ जाएगी ना, पर सारियां लकड़ियां दे विच अग है, ओही लकड़ी दे अंदरली अग लकड़ी नूं फल दे रही है, लकड़ी नूं फुल दे रही है, साड़दी नहीं सगो उहदा परिवार प्रफुल्लत हो रहा है। सब उहदे हुकम विच, सब उहदे भै विच, इहनूं कहिंदे गाउणा, उहदे हुकम विच रहना, उहदे भै विच रहना। सूरज ने कदे छुट्टी नहीं कीती, भाई मैं तां नहीं अज नहीं मैं आउणा छुट्टी, नहीं उहदा टाइम पहले ही मुकर्रर है, मीह टाइम सिर आ रहा है, हवा टाइम सिर चल रही है, धरती घूम रही है, उन्हें क्या लै मैं चक्कर आ रहे, हूँ मैं नहीं घूमना, बस अपना इंतजाम कर लो, नहीं घूम रही है। एक बंदा ही है जिहड़ा रब के हुक्म तो मनुकर होना चाहता है, रब की कुदरत को हिलाना चाहता है। कुदरती रूप में मज दुध दे रही है, टीका ला दो इहनू ताकि सारा दुध ही असी कढ लईए। कुदरती रूप दे विच एक फल प्रफुल्लत हो रहा, टीका ला दो इहनू, कल ही जिहड़ा बताऊं जां लोकी एडी मोटी हो जाए। यही विवार है, यही हुक्म नूं मन्नण नूं तैयार नहीं। मेरे मालक इस शब्द राहीं यह समझा रहे ने कि जीव नूं रजा विच रहना फपदा है। देख के सारे गा रहे ने, तू पानी पीवे तैनू चेते आ जाए रब दे हुक्म विच जीवन बतीत कर रहा। बंदे तू रब दा हुक्म क्यों नहीं मनदा, ये हवा रब दे हुक्म विच चल रही, तू क्यों हुक्म तो बारा होई बैठा है। सो इस शब्द तो असी ये सिक्ख्या लैनी है, जदों ये पढ़ना है ना, असी रब दी रजा मुताबक गुरु दे हुक्म मुताबक जीवन बतीत करना है। सारियां पंक्तियां दे अर्थ असी नहीं कर पाए क्योंकि असी 9:45 ठीक समाप्ति कर देनी है, और ज्ञानी अमरीक सिंह जी दे विचार भी असी श्रवण करने हन। सो मैं अपनी विचारां नूं इत्थे संकोचदा होया वीर जी होरां नूं बेनती करांगा कि वह आप दे नाल सांझ पाणगे। जी सतगुरु जी ने इतनी वड्डी रहमत कीती साडे उत्ते, नितनेम की दात है जी, सानू एक तोहफे वजो अपने प्यार वजो अपनी रहमत वजो बख्शिश की है। तुम अक्सर देखते होवोगे कदे कदाई असी अपने घर रंग रोगन सारा व्डा ही सफाई करने, पर एक कल रोज़ करने भी रोज़ की रोज़ भी सफाई करने, ऐसा नहीं होंगे भी साल बाद कट्ठी सफाई कर लीए। साहब ने एक बख्शिश की, कहन लगे पुत्र जिस तरह तेन अपने सारे घर की सफाई करनी हो, धन गुरु ग्रंथ साहब सच्चे पातशाह जी सारी बाणी पढ़ी, ये तेरे लिए जरूरी है। तो जिस दिन तू रोज़ की रोज़ सफाई करनी हो, उस दिन सारी गुरु ग्रंथ साहब सच्चे पातशाह की बाणी तो पढ़ी नहीं जा सकती। इदा मनुख दे कोल जिंदगी दियाँ बाकी मुश्किलों हल लभदियाँ होया तो इन्ना ये कोल वक्त नहीं है। हजूर कहन लगे कि झाड़ू पोचा रोज़ करिया कर, ताकि एक दिन ऐसा आवे कि तेरा घर जिस दिन पूरी तरह से साफ करना हो, उस दिन सानू बहुत ही मशक्कत ना करनी पवे। नितनेम की चीज़ है? नितनेम का अर्थ होंदा नित का मतलब नेता प्रति, नेम का मतलब वह कर्म जिहड़ा सी रोज़ करना है। तो साहब कहन लगे भी जपजी साहब की बाणी विचों ही आपां इक अंग लईए। हजूर कहने भी तैनू तेरे कपड़िया का भी पता लग जाता है, सानू साडे हत्था पैरां का भी पता लग जाता है भी मैले हो गए, और एक किसी को पूछने की लोड़ नहीं होंगी। जो हाथ पैर मेले हो जाए कोई सानू कहने भी तुम हाथ धो के आओ, साडा मन कह दिंदा है असी हाथ धोए आने, कपड़े मेले हो जाए तो सानू कोई संसार नहीं कहिंदा, असी अपने आप जाके धो लेने कपड़े तो स्वच्छ कर लेने पा लेने। साहब जी आखते ने कहन लगे पुत्र जी तुहानू हत्था पैरां दे मेले होण दा पता लग जाता है क्योंकि मैल दिसदी है, ते तुहानू तुहाडे कपड़े मैले होण दा पता लग जाता है क्योंकि मैल दिसदी है, पर जिहड़ी मैल नाल तुहाडा मन पापी बनता है ना वह मैल तुहानू दिसदी नहीं, ते उहदे तुहानू धोण दी भी कदे तमन्ना नहीं पैदा होंदी। पर मैं तुहानू दसना चाहुंदा भी इह धोती किवें जांदी है। अमृत गुरु वाक पढ़ते हो
ਭਰੀਆ ਹੱਥ ਪੈਰ ਤਨ ਦੇ, ਪਾਣੀ ਧੋਤੈ ਉਤਰ ਸਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਏ ਉਹ ਧੋਏ। ਤੋ ਨਿਤਨੇਮ ਕੀ ਚੀਜ਼ ਹੈ? ਨਿਤਨੇਮ ਹੈ ਅਸੀਂ ਆਪਣੇ ਅੰਦਰ ਨੂੰ ਨਿਤਾ ਪ੍ਰਤੀ ਸਾਫ ਕਰਨਾ ਹੈ, ਅਸੀਂ ਆਪਣੇ ਅੰਦਰ ਨੂੰ ਨਿਤਾ ਪ੍ਰਤੀ ਧੋਣਾ ਹੈ। ਬਹੁਤ ਗੁਰੂ ਕੀ ਬਾਣੀ ਦੇ ਇਸੇ ਬਚਨ ਆਉਂਦੇ ਨੇ, ਨਿਤ ਉੱਠ ਗਾਵੋ ਪ੍ਰਭ ਕੀ ਬਾਣੀ। ਹਰ ਰੋਜ਼ ਉੱਠ ਕੇ ਰੱਬ ਦੀ ਬਾਣੀ ਨੂੰ ਗਾ, ਮਨਾ ਤੇਰਾ ਅੰਦਰ ਸਾਫ ਰਵੇ। ਜਿੱਥੇ ਵਿਚਾਰਾਂ ਦੀ ਮੈਲ ਲੱਗਦੀ ਹੈ, ਜਿੱਥੇ ਈਰਖਾ ਦੀ ਮੈਲ ਲੱਗਦੀ ਹੈ, ਜਿੱਥੇ ਦਵੈਸ਼ ਭਾਵਨਾ ਦੀ ਮੈਲ ਲੱਗਦੀ ਹੈ, ਇਹ ਅੰਦਰਲੀ ਮੈਲ ਕੇਵਲ ਅਤੇ ਕੇਵਲ ਪਰਮੇਸ਼ਰ ਦੇ ਨਾਮ ਨੇ ਧੋਣੀ, ਉਸ ਤੋਂ ਬਿਨਾਂ ਨਹੀਂ। ਇੱਕ ਬਚਨ ਸਾਡੀ ਰਹਿਰਾ ਸਾਹਿਬ ਦੀ ਬਾਣੀ ਦੇ ਵਿੱਚੋਂ ਹੀ ਅਸੀਂ ਰੋਜ਼ ਪੜ੍ਹਦੇ ਹਾਂ, ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰੱਖ ਉਰ ਧਾਰੋ। ਇਹਨੂੰ ਨਿਤਾ ਪ੍ਰਤੀ ਸਾਡੇ ਜੀਵਨ ਵਿੱਚ ਧਾਰਨ ਕਰਨਾ। ਭਾਈ ਗੁਰਦਾਸ ਜੀ ਦਾ ਇੱਕ ਬਚਨ ਬੜਾ ਪਿਆਰਾ ਹੈ, ਉਹ ਸੇਧ ਦਿੰਦੇ ਨੇ। ਕਹਿਣ ਲੱਗੇ ਨਿਤਨੇਮ ਦੀ ਦਾਤ ਸਤਿਗੁਰੂ ਜੀ ਨੇ ਜਦੋਂ ਸਿੱਖੀ ਦੀ ਆਰੰਭਤਾ ਕੀਤੀ ਉਦੋਂ ਹੀ ਨਾਲ ਕਰ ਦਿੱਤੀ। ਬਚਨ ਪੜ੍ਹਦੇ ਹੋ, ਸੋਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਅੰਮ੍ਰਿਤ ਵੇਲੇ ਜਪਜੀ ਸਾਹਿਬ ਨੂੰ ਪੜ੍ਹਨ ਦੀ ਮਰਿਆਦਾ, ਅਤੇ ਸ਼ਾਮ ਦੇ ਵਕਤ ਸੋਦਰ ਦਾ ਪਾਠ ਕਰਨ ਦੀ ਮਰਿਆਦਾ, ਅਤੇ ਰਾਤ ਸੌਣ ਵੇਲੇ ਆਰਤੀ ਦੇ ਮੁਬਾਰਕ ਬਚਨ ਦਾ ਮਤਲਬ ਹੈ ਸੋਹਲੇ ਸਾਹਿਬ ਦੀ, ਜਿਹਨੂੰ ਅੱਜ ਦੀ ਭਾਸ਼ਾ 'ਚ ਆਪਾਂ ਕਹਿ ਸਕਦੇ ਹਾਂ। ਇਹ ਨਿਤਨੇਮ ਦੀ ਦਾਤ ਹਜ਼ੂਰ ਨੇ ਕਰਤਾਰਪੁਰ ਸਾਹਿਬ ਦੇ ਵਿੱਚ ਹੀ, ਜਿੱਥੇ ਇਕੱਤਰਤਾ ਕਰਕੇ ਸੰਗਤ ਨੂੰ ਸਿੱਖੀ ਦੇ ਅਸੂਲ ਸਮਝਾਏ, ਉੱਥੋਂ ਹੀ ਸ਼ੁਰੂ ਕਰ ਦਿੱਤੀ ਸੀ। ਫਿਰ ਵਾਰੀ ਆਈ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ। ਉਹਨਾਂ ਨੇ ਅੰਮ੍ਰਿਤਮਈ ਬਾਣੀ ਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਪਵਿੱਤਰ ਸੰਪਾਦਨਾ ਕੀਤੀ। ਉਹਨਾਂ ਨੇ ਪੋਥੀ ਰੂਪ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਤਿਆਰ ਕੀਤਾ, ਅਤੇ ਉਹਨਾਂ ਨੇ ਇਹ ਅੰਮ੍ਰਿਤ ਬਚਨ ਵੱਖਰੇ ਕੱਢ ਕੇ ਪਹਿਲਾਂ ਨੌ ਮੁਬਾਰਕ ਸ਼ਬਦ ਇਹ ਉਹਨਾਂ ਵਿੱਚ ਅੰਕਿਤ ਕਰ ਦਿੱਤੇ। ਪੁੱਤਰ ਜੀ, ਇੱਕ ਗੱਲ ਚੇਤਾ ਰੱਖਿਓ, ਜੇ ਤੁਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸਾਂਝ ਪਾਉਣੀ ਚਾਹੁੰਦੇ ਹੋ, ਤਾਂ ਪਹਿਲਾਂ ਇਹਨਾਂ ਬਾਣੀਆਂ ਦੇ ਨਿਤਨੇਮ ਦੇ ਅਸੂਲਾਂ ਨੂੰ, ਸਿਧਾਂਤਾਂ ਨੂੰ ਸਮਝ ਕੇ, ਜਾਂ ਦੂਜੇ ਸ਼ਬਦਾਂ ਵਿੱਚ ਫਿਰ ਕਹਿੰਦੇ ਹਾਂ, ਪਹਿਲਾਂ ਆਪਣੇ ਜੀਵਨ ਦੇ ਭਾਂਡੇ ਨੂੰ ਸਾਫ਼ ਕਰਕੇ ਮੇਰੇ ਕੋਲ ਆਵੀ, ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਵਿਚਾਰਧਾਰਾ ਤੁਹਾਡੇ ਹਿਰਦੇ ਵਿੱਚ ਟਿਕਾ ਦਿਆਂ। ਉਸ ਭਾਂਡੇ ਨੂੰ ਸਾਫ਼ ਕਰਨ ਦਾ ਤਰੀਕਾ ਕੀ ਹੈ? ਉਹ ਹੈ ਨਿਤਾ ਪ੍ਰਤੀ ਨਿਤਨੇਮ ਕਰਨਾ। ਨਿਤਨੇਮ ਕਰਕੇ ਅਸੀਂ ਆਪਣਾ ਭਾਂਡਾ ਧੋ ਕੇ ਗੁਰੂ ਕੋਲ ਚੱਲਦੇ ਹਾਂ। ਸਤਿਗੁਰੂ ਜੀ, ਇਹਦੇ ਵਿੱਚ ਗੁਰਮਤ ਦੀਆਂ ਦਾਤਾਂ ਰੱਖ ਦਿਓ, ਤਾਂ ਕਿ ਮੈਂ ਰੱਬ ਦੇ ਘਰ ਜਾ ਕੇ, ਪਰਮੇਸ਼ਰ ਦੇ ਘਰ ਜਾ ਕੇ ਆਪਣਾ ਮੁੱਖ ਉਜਲਾ ਕਰ ਸਕਾਂ। ਦੂਸਰੀ ਬੇਨਤੀ। ਤਿੰਨ ਸਵਾਲ ਧਾਰਮਿਕ ਦੁਨੀਆਂ ਵਿੱਚ ਬੜੇ ਚਿਰਾਂ ਤੋਂ ਚੱਲੇ ਆ ਰਹੇ ਨੇ, ਅੱਜ ਵੀ ਤਾਜ਼ੇ ਨੇ, ਅਤੇ ਬਿਨਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਿਆ ਉਹ ਸਦੀਵ ਤਾਜ਼ੇ ਰਹਿਣਗੇ, ਉਹਨਾਂ ਦਾ ਕਦੇ ਹੱਲ ਨਹੀਂ ਲੱਭ ਸਕੇਗਾ ਮਨੁੱਖ ਨੂੰ ਆਪਣੀ ਸੋਚ ਵਿੱਚੋਂ। ਉਹ ਤਿੰਨ ਸਵਾਲ ਕੀ ਨੇ? ਉਹ ਤਿੰਨ ਸਵਾਲ ਨੇ ਵੀ ਰੱਬ ਕੀ ਹੈ? ਹਾਲੇ ਤੱਕ ਮਨੁੱਖ ਨੂੰ ਇਹ ਸਮਝ ਨਹੀਂ ਲੱਗ ਸਕੀ ਰੱਬ ਕੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਪੱਲੂ ਪਕੜ ਕੇ ਜਦੋਂ ਜੀਵ ਤੁਰਦਾ, ਤਾਂ ਸਾਹਿਬ ਕਹਿੰਦੇ ਨੇ, ਮੈਂ ਪਹਿਲਾਂ ਤੈਨੂੰ ਮੂਲ ਮੰਤਰ ਦੀ ਬਾਣੀ ਵਿੱਚ ਤੈਨੂੰ ਰੱਬ ਦੱਸਣਾ ਚਾਹੁੰਦਾ। ਰੱਬ ਕੀ ਹੈ ਵਾਰ ਵਾਰ ਭੁੱਲ ਨਾ ਜਾਇਓ। ਅਗਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਇੱਕ ਬੋਲਾਂ ਨੂੰ ਸਭ ਤੋਂ ਵੱਧ ਦੁਹਰਾਇਆ ਗਿਆ, ਉਹ ਕੇਵਲ ਮੂਲ ਮੰਤਰ ਦੇ ਬਚਨ ਨਹੀਂ, ਯਾਦ ਰੱਖਣ ਯੋਗ ਬਾਤ ਹੈ, ਕੇਵਲ ਮੂਲ ਮੰਤਰ ਦੇ ਬਚਨ ਨੇ। ਆਹ ਸ਼ਬਦ ਵੀ ਤਿੰਨ ਵਾਰੀ ਆਇਆ, ਪਰ ਮੂਲ ਮੰਤਰ ਦੇ ਬਚਨ ਸਤਿਗੁਰੂ ਜੀ ਨੇ ਕਿਰਪਾ ਕਰਕੇ ਇਤਨੀ ਵਾਰੀ ਦੁਹਰਾਏ ਨੇ, ਤਾਂ ਕਿ ਸਿੱਖ ਨੂੰ ਇਸ ਗੱਲ ਦਾ ਪਤਾ ਲੱਗ ਜਾਏ ਰੱਬ ਕੀ ਹੈ। ਦੂਜੀ ਗੱਲ, ਸਾਹਿਬ ਨੇ ਕਿਰਪਾ ਕੀਤੀ, ਹੁਣ ਰੱਬ ਨੂੰ ਮਿਲਣਾ ਕਿਵੇਂ ਹੈ? ਤੀਜੀ ਗੱਲ ਕੀਤੀ, ਕਹਿਣ ਲੱਗੇ ਰੱਬ ਦੇ ਮਿਲਣ ਦਾ ਟਿਕਾਣਾ ਕੀ ਹੈ? ਉਹਦਾ ਘਰ ਬਾਰ ਕੋਈ ਨਾ ਕੋਈ ਹੋਏਗਾ, ਘਰਦਾਰ ਕੋਈ ਨਾ ਕੋਈ ਹੋਏਗਾ। ਸਾਹਿਬ ਕਹਿੰਦੇ ਨੇ, ਪੁੱਤਰ ਜੀ, ਆ ਮੈਂ ਤੈਨੂੰ ਤਿੰਨੇ ਗੱਲਾਂ ਸਿਖਾਵਾਂ। ਪਹਿਲੀ ਗੱਲ, ਰੱਬ ਕੀ ਹੈ? ਇਹਦੇ ਲਈ ਅੰਮ੍ਰਿਤ ਬਚਨ ਸਮਝਾਏ ਨੇ ਮੂਲ ਮੰਤਰ ਦੀ ਬਾਣੀ ਵਿੱਚ। ਰੱਬ ਨੂੰ ਮਿਲਣਾ ਕਿਵੇਂ ਹੈ? ਇਹ ਸਾਰੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੀਵਨ ਜਾਤ ਹੈ, ਜਿਹੜੀ ਸਾਨੂੰ ਰੱਬ ਦੇ ਮਿਲਾਪ ਦੀ ਯੁਗ ਦੱਸਦੀ ਹੈ। ਅਤੇ ਤੀਜੀ ਗੱਲ ਇਹਦੇ ਵਿੱਚ ਬੜੀ ਵੱਡੀ ਪਿਆਰੀ ਹੈ, ਹੁਣ ਰੱਬ ਦਾ ਘਰ ਕਿੱਥੇ ਹੈ, ਰੱਬ ਦਾ ਦਰ ਕਿੱਥੇ, ਜਿੱਥੇ ਜਾ ਕੇ ਮੈਂ ਉਹਨੂੰ ਮਿਲਣ ਦੀ ਕੋਸ਼ਿਸ਼ ਕਰਾਂ। ਸਾਹਿਬ ਕਹਿੰਦੇ, ਉਹਦਾ ਮੈਂ ਤੈਨੂੰ ਇੱਕ ਨਕਸ਼ਾ ਦਿਖਾਉਣਾ, ਉਹਨੂੰ ਤੂੰ ਆਪਣੇ ਅੰਦਰ ਪੈਦਾ ਕਰਨਾ। ਡਾਕਟਰ ਰਤਨ ਸਿੰਘ ਜੱਗੀ ਨੇ
ਤੇ ਡਾਕਟਰ ਤਾਰਨ ਸਿੰਘ ਹੋਰਾਂ ਨੇ ਸੋਦਰ ਦਾ ਟਿਕਾਣਾ ਮਨੁੱਖ ਦੀ ਅੰਦਰੂਨੀ ਅਵਸਥਾ ਨੂੰ ਵੀ ਜ਼ਿਕਰ ਕੀਤਾ। ਇਹ ਕੁਝ ਇਹਨੇ ਅੰਦਰ ਪੈਦਾ ਕਰਨਾ, ਆਪਣੇ ਅੰਦਰ ਇਹ ਸਭ ਕੁਝ ਵੇਖਣ ਦੀ ਕੋਸ਼ਿਸ਼ ਕਰਨੀ ਹੈ। ਹੁਣ ਅਗਲੀ ਗੱਲ ਵੱਲ ਚਲੀਏ, ਥੋੜ੍ਹਾ ਜਿਹਾ ਖਿਆਲ ਕਰੀਏ। ਸਾਹਿਬ ਕਹਿੰਦੇ ਨੇ ਪਿਆਰ ਵਾਲਿਓ, ਇੱਕ ਗੱਲ ਚੇਤਾ ਰੱਖਿਓ, ਜੇ ਰੱਬ ਦੇ ਮਿਲਾਪ ਨਿਰੰਕਾਰ ਕੀ ਹੈ, ਉਹਨੂੰ ਮਿਲਣਾ ਕਿਵੇਂ ਹੈ? ਸਾਹਿਬ ਕਹਿੰਦੇ ਸਭ ਤੋਂ ਪਹਿਲਾਂ ਗਾਉਣਾ ਸਿੱਖ। ਹੁਣ ਗਾਉਣਾ ਇੱਕ ਛੋਟਾ ਜਿਹਾ ਪ੍ਰਤੀਕ ਹੈ, ਗਾਉਣਾ ਇੱਕ ਪ੍ਰਤੀਕ ਹੈ। ਕਿਹੜੀ ਗੱਲ ਦਾ? ਤੁਸੀਂ ਕਦੇ ਦੇਖਿਓ, ਜਦੋਂ ਮਨ ਕਿਤੇ ਉਮਾਹ ਵਿੱਚ ਆਉਂਦਾ ਹੈ, ਮਨ ਕਿਤੇ ਖੇੜੇ ਵਿੱਚ ਆਉਂਦਾ ਹੈ, ਜਿਤਨੇ ਵੀ ਦੁਨੀਆਂ ਦੇ ਕਵੀ ਲੋਕ ਨੇ, ਜਿਤਨੇ ਵੀ ਦੁਨੀਆਂ ਦੇ ਇਹੋ ਜਿਹੇ ਪਿਆਰੇ ਨੇ, ਜਦੋਂ ਉਹ ਕਿਸੇ ਦੇ ਪਿਆਰ ਵਿੱਚ ਗੁੜੁੰਤ ਹੁੰਦੇ ਨੇ, ਜਦੋਂ ਉਹ ਕਿਸੇ ਦੇ ਪਿਆਰ ਵਿੱਚ ਡੁੱਬਦੇ ਨੇ, ਜਦੋਂ ਕਿਸੇ ਦੇ ਪਿਆਰ ਵਿੱਚ ਮਸਤ ਹੁੰਦੇ ਨੇ, ਉਹਨਾਂ ਦੇ ਗਿਰਦੇ ਵਿੱਚੋਂ ਇੱਕ ਕਾਵਿ ਰੂਪ ਦਾ ਚਸ਼ਮਾ ਫੁੱਟਦਾ ਹੈ, ਉਹਨਾਂ ਦੇ ਗਿਰਦਿਆਂ ਵਿੱਚੋਂ ਇੱਕ ਗਾਇਕੀ ਉੱਠਦੀ ਹੈ, ਉਹਨਾਂ ਦੇ ਗਿਰਦਿਆਂ ਵਿੱਚੋਂ ਗਾਉਣ ਨੂੰ ਜੀ ਕਰਦਾ, ਉਹ ਨੱਚ ਉੱਠਦੇ ਨੇ। ਪਸ਼ੂ ਪੰਛੀਆਂ ਤੱਕ ਵੀ ਵੇਖ ਲਈਏ, ਉਹ ਵੀ ਆਪਣੇ ਪਿਆਰੇ ਦੇ ਪਿਆਰ ਵਿੱਚ ਗਾਹ ਉੱਠਦੇ ਨੇ। ਸਾਹਿਬ ਕਹਿੰਦੇ ਰੱਬ ਨੂੰ ਕਿਤੇ ਧੰਦ ਪਿੱਟਣੇ ਵਾਂਗੂ ਧਰਮ ਨਾ ਕਮਾਈ, ਰੱਬ ਨੂੰ ਕਿਤੇ ਮਜ਼ਬੂਰੀ ਬਸ ਨਾ। ਅਸੀਂ ਕੀ ਕਰਨੇ? ਅਸੀਂ ਮਜ਼ਬੂਰੀ ਬਸ ਕਰਨੇ ਹਾਂ, ਪਹਿਲਾਂ ਤਮੰਨਾ ਰੱਖ ਲੈਂਦੇ ਹਾਂ, ਸਤਿਗੁਰੂ ਮੇਰੀ ਇਹ ਤਮੰਨਾ, ਮੈਂ ਤੇਰੇ ਇਤਨੇ ਪਾਠ ਕਰਾਂਗਾ, ਮੈਂ ਤੇਰਾ ਇਹ ਕਰਾਂਗਾ। ਮੁਬਾਰਕ ਜੇ ਤੁਸੀਂ ਉਹਦੇ ਨਾਲ ਲਾਗ ਲਾਉਣਾ ਚਾਹੁੰਦੇ ਹੋ, ਕੋਈ ਮਾੜੀ ਬਾਤ ਨਹੀਂ, ਜਾਗ ਲਾਉਣਾ ਮਾੜੀ ਬਾਤ ਨਹੀਂ ਹੁੰਦੀ, ਕਿਸੇ ਤਰ੍ਹਾਂ ਵੀ ਸ਼ੁਰੂ ਕਰ ਲਓ, ਪਰ ਜੇ ਇਹ ਤਮੰਨਾ ਰੱਖ ਕੇ ਕਰਦੇ ਹੋ ਨਾ, ਫਿਰ ਗਿਰਦੇ ਦਾ ਉਮਾਹ ਪੈਦਾ ਨਹੀਂ ਹੋਏਗਾ। ਸਾਹਿਬ ਕਹਿੰਦੇ ਮੈਂ ਤੇਰੇ ਅੱਗੇ ਗਾਉਣ ਵਾਲਿਆਂ ਦੀ ਲਿਸਟ ਰੱਖਣ ਲੱਗਾ। ਕਿਉਂ ਰੱਖਣ ਲੱਗਾ? ਤਾਂ ਕਿ ਸਾਡੇ ਅੰਦਰ ਵੀ ਇੱਕ ਗਾਉਣ ਦਾ ਚਾਅ ਪੈਦਾ ਹੋ ਜਾਏ। ਅਸੀਂ ਰੱਬ ਨੂੰ ਮਜ਼ਬੂਰੀ ਬਸ ਨਹੀਂ ਗਾਉਣਾ, ਅਸੀਂ ਰੱਬ ਨੂੰ ਕਿਸੇ ਬੰਦਿਸ਼ ਵਿੱਚ ਨਹੀਂ ਗਾਉਣਾ, ਅਸੀਂ ਰੱਬ ਨੂੰ ਉਹਦੇ ਉਮਾਹ ਵਿੱਚ ਗਾਉਣਾ, ਉਹਦੇ ਪਿਆਰ ਵਿੱਚ ਗਾਉਣਾ, ਉਹਦੀ ਪ੍ਰੀਤ ਵਿੱਚ ਜੁੜ ਕੇ ਗਾਉਣਾ। ਗਾਉਣ ਦਾ ਮਤਲਬ ਹੈ ਖੁਸ਼ੀ ਦਾ ਪ੍ਰਗਟਾਵਾ, ਗਾਉਣ ਦਾ ਮਤਲਬ ਹੈ ਆਪਣੇ ਅੰਦਰ ਦੀ ਇੱਕ ਭਾਵਨਾ ਦਾ ਪ੍ਰਗਟਾਵਾ। ਮੈਂ ਰੱਬ ਨੂੰ ਪਿਆਰ ਕਰਨਾ ਕਿਉਂਕਿ ਉਹਨੇ ਮੇਰੇ 'ਤੇ ਪਰਉਪਕਾਰ ਵੱਡੇ ਕੀਤੇ ਨੇ, ਮੈਂ ਰੱਬ ਨੂੰ ਸਨੇਹ ਕਰਨਾ, ਮੈਂ ਰੱਬ ਨੂੰ ਪ੍ਰੀਤ ਕਰਨਾ ਕਿਉਂਕਿ ਉਹਨੇ ਮੇਰੇ 'ਤੇ ਬੜੇ ਵੱਡੇ ਪਰਉਪਕਾਰ ਕੀਤੇ ਨੇ। ਇਸ ਲਈ ਮੈਂ ਜਦੋਂ ਗਾਉਂਦਾ ਤਾਂ ਉਦੋਂ ਮੇਰੇ ਗਾਉਣ ਦਾ ਅਰਥ ਇੱਕ ਵੱਖਰਾ, ਮੇਰੇ ਗਿਰਦੇ ਦਾ ਪਿਆਰ। ਇੱਕ ਗੱਲ ਚੇਤਾ ਰੱਖਿਓ, ਮੈਂ ਬੇਨਤੀ ਕਰਾਂ, ਮੇਰਾ ਖਿਆਲ ਹੈ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਜੀਵਨ ਦੀ ਜਦੋਂ ਵੀ ਕਿਤੇ ਉਹਨਾਂ ਦੇ ਅਸੀਂ ਸ਼ਹਾਦਤ ਦਾ ਪੁਰਬ ਮਨਾਉਂਦੇ ਹਾਂ ਤਾਂ ਉਦੋਂ ਹੀ ਗੱਲ ਚੱਲ ਪੈਂਦੀ ਹੈ ਭਈ ਪਾਣੀ ਦੀ ਗੱਲ। ਉਹਨਾਂ ਦਿਨਾਂ 'ਚ ਅਸੀਂ ਬੜੀ ਪਾਣੀ ਦੀ ਗੱਲ ਕਰਦੇ ਹਾਂ, ਪਰ ਕਦੇ ਖਿਆਲ ਕਰਕੇ ਵੇਖਿਓ, ਪਾਣੀ ਦਾ ਅਰਥ ਨਿਰਾ ਇਹ ਨਹੀਂ, ਪਾਣੀ ਦਾ ਅਰਥ ਨਿਰਾ ਇਹ ਨਹੀਂ ਕਿਸੇ ਦੁਖਦਾਈ ਘਟਨਾ ਨੂੰ ਮੈਂ ਸਹਾਰ ਲਿਆ। ਪਾਣੀ ਦਾ ਅਰਥ ਨਿਰਾ ਇਹ ਨਹੀਂ, ਪਾਣੀ ਦਾ ਅਰਥ ਇਹ ਹੈ ਭਈ ਕਿਸੇ ਦੁਖਦਾਈ ਘਟਨਾ ਨੂੰ ਮੈਂ ਕਿੰਨੀ ਖੁਸ਼ੀ ਨਾਲ ਸਹਾਰਿਆ, ਔਰ ਮੇਰੀ ਜ਼ਬਾਨ ਨੇ ਸਾਥ ਹੀ ਨਹੀਂ ਦਿੱਤਾ। ਮੈਂ ਇੱਕ ਵਾਰੀ ਕਹਿ ਲਿਓ, ਗੁਰਤਿੱਤੇ ਪੜਪੁੰਜੇ, ਮੇਰੇ ਉੱਤੇ ਗਰਮ ਰੇਤ ਨਾ ਪਾਈ, ਮੇਰੇ ਕੋਲ ਬਰਦਾਸ਼ਤ ਨਹੀਂ ਹੋਣੀ, ਮੇਰੀ ਜ਼ਬਾਨ ਨੇ ਇੱਕ ਵਾਰੀ ਸਾਥ ਨਹੀਂ ਦਿੱਤਾ। ਮੈਂ ਇਹ ਗੱਲ ਕਹਿ ਦਿਆਂ, ਉਹ ਲੱਕੜਾਂ ਡਾਉਣ ਵਾਲਿਆ, ਇਹ ਜਿਹੜੀ ਲੱਕੜ ਤੂੰ ਥੱਲੇ ਐਨਾ ਸੇਕ ਤੇਜ਼ ਕਰ ਰਿਹਾ, ਉੱਤੇ ਕੋਈ ਅੰਨ ਨਹੀਂ ਪੱਕ ਰਿਹਾ, ਉੱਤੇ ਕੋਈ ਚੀਜ਼ ਨਹੀਂ ਤੂੰ ਬਣਾ ਰਿਹਾ, ਉੱਤੇ ਇੱਕ ਮਨੁੱਖੀ ਸਰੀਰ ਵਿੱਚ ਗੁਰੂ ਬੈਠਾ, ਅਤੇ ਇੰਨੀ ਅੱਗ ਤੇਜ਼ ਨਾ ਕਰ, ਹੋਏ ਇਹਦੇ ਕੋਲੋਂ ਸਹਾਰਿਆ ਨਹੀਂ ਜਾਣਾ। ਕਹਿਣ ਲੱਗੇ, ਨਹੀਂ, ਇਸ ਇਹਦਾ ਅਰਥ ਹੀ ਇਹ ਸੀ, ਭਾਣਾ ਮੰਨਣ ਦਾ ਅਰਥ ਹੀ ਇਹ ਸੀ, ਅੱਜ ਤੂੰ ਜ਼ੁਲਮ ਕਰਕੇ ਵੇਖ, ਮੈਂ ਬਰਦਾਸ਼ਤ ਕਰਕੇ ਵੇਖਾਂਗਾ ਕਿੱਥੇ ਕੁ ਤੱਕ ਪਹੁੰਚਦੀ ਕਹਾਣੀ, ਅੱਜ ਜ਼ਬਰ ਜਿੱਤਦਾ ਜਾਂ ਸਬਰ ਜਿੱਤਦਾ, ਮੈਂ ਤੇਰੀ ਗੱਲ ਨੂੰ ਬਰਦਾਸ਼ਤ ਕਰਦੀ ਹਾਂ। ਲੱਕੜਾਂ ਡਾਉਣ ਵਾਲੇ ਨੂੰ, ਤਵੀ ਗਰਮ ਕਰਨ ਵਾਲੇ ਨੂੰ, ਜਾਂ ਕਿਸੇ ਤਰ੍ਹਾਂ ਦੇ ਵਿੱਚ ਛੱਡਣ ਕਰਨ ਵਾਲੇ ਨੂੰ, ਮੈਂ ਆਪਣੀ ਜ਼ਬਾਨੋਂ ਇੱਕ ਤੱਤਾ ਬਚਨ ਵੀ ਨਹੀਂ ਕਵਾਂਗਾ। ਸਾਈਂ ਮੀਆਂ ਮੀਰ ਵੀ ਆ ਜਾਏ, ਮੈਂ ਉਹਨੂੰ ਵੀ ਕਵਾਂਗਾ, ਪਿਆਰਿਆ ਅੱਜ ਰੱਬ ਦੀ ਮਸਤੀ ਵਿੱਚ ਗਾ ਕੇ ਵੇਖ, ਅੱਜ ਤੈਨੂੰ ਕਿੰਨਾ ਆਨੰਦ ਆਏਗਾ। ਕਹਿਣ ਤੋਂ ਮੁਰਾਦ ਵੀ ਜੇ ਇੱਕ ਅੰਮ੍ਰਿਤ ਬਚਨ, ਜੇ ਇੱਕ ਉਹਨਾਂ ਨੇ ਉਸ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਉਹਦਾ ਮਤਲਬ ਇਹ ਸੀ ਮੈਂ ਇੰਨਾ ਕੁ ਪਿਆਰ ਨਾਲ ਗਾਉਣ ਦੀ ਜਾਚ ਸਿਖਾਉਣੀ ਚਾਹੁੰਦਾ ਹੈ। ਜੇ ਕਿਤੇ ਵਕਤ ਆਵੇ ਧਰਮ ਦੀ ਖਾਤਰ ਤੱਤੀਆਂ ਤਵੀਆਂ ਨੂੰ ਵੀ ਮਖਮਲੀ ਗੱਦੇ ਸਮਝ ਲਵੀ, ਜੇ ਕਿਤੇ ਵਕਤ ਆਵੇ ਉੱਬਲਦੀ ਰੇਤ ਨੂੰ ਸੀਸ ਦੇ ਚੌਰ ਸਮਝ ਲਵੀ, ਜੇ ਕਿਤੇ ਵਕਤ ਆਵੇ ਤੈਨੂੰ ਉੱਬਲਦੀ ਦੇਗ ਵਿੱਚ ਉੱਬਲਣਾ ਪਵੇ, ਰੱਬ ਦੀ ਗੋਦ ਸਮਝ ਲਈਓ ਬੰਦਿਆ। ਇੱਕ ਗੱਲ ਚੇਤਾ ਰੱਖੀ, ਆਪਣੇ ਜੀਵਨ ਵਿੱਚ ਕਦੇ ਰੱਬ ਨੂੰ ਇਤਰਾਜ਼ ਨਾ ਕਰੀ,
क्योंकि जिहड़े गाउण वाले हुंदे ने उह प्यार विच गाउंदे ने शंके जां शिकवे नहीं करदे। सच करके जाणियो असी सोदर दा बंद पढ़ते रोज़ हैं। छोटी जी एक बेनती करन लगा विचों, मैं ते नहीं अज तक वेख्या, शायद तुसां कदे वेख्या होवे, कोई बंदा हुंदा ते हरेक थावां दे उत्ते कोई बहुत वड्डा हॉस्पिटल है, जिहड़े बड़े अगम्मी केस हुंदे ने, बड़े अजीब केस हुंदे ने, उन्हां दे उत्ते उन्हां केसां दी या फोटो लाई हुंदी जां हिस्ट्री लिखी हुंदी है कि साडे कोल इह लोग आए सन ते बड़ी मुश्किल नाल इन्हां दा ओपरेशन करके असीं इवें ठीक कीता। उन्हां दी प्राप्तियां ने, किसी कॉलेज में जाओ, किसी यूनीवर्सिटी जाओ, उतों के टॉपर विद्यार्थियों के स्नैप लगे होंगे, फोटो लगिया होंगे ने, हिस्टरी लिखी होंगी भी इवें पढ़े। हूँ कोई बंदा जाए तो अपने बच्चे कभी भी है ना दस बंद लिस्ट रोज़ पढ़ लिया कर, कोई बंदा जाए तो कभी भी ए डॉक्टर ने इन्ने ठीक किए ने, इन्ह 100 बंदे जो रोगी ठीक हुए ने इन्हों की लिस्ट पढ़ लिया कर। नहीं, एक गल चंगी तरह समझने की कोशिश करियो, जे वो लिस्ट पढ़ के मैं एक परपक करना है अपने मन अंदर, वो परपक ये करना है भी मैनू भी हिम्मत दियो, मैं उस डॉक्टर को जाके अपना इलाज करवा सकां। इन्हां नूं गाउंदियां गाउंदियां सुन के मैं अपने जीवन में यह परपक करना है, सतगुरु मैं ते निक्की निक्की गल ते तेरी रजा उत्ते उंगली उठाई जाना है, ते इन्नी रजा विच रहण वाले इन्ने तेनू गाउण वाले मैं उन्हां वल वेख के एक गल जीवन में पक्की करनी है भई मालका मैं तेरी रजा विच तुर के वेखा, मैं तेरे भाणे विच तुर के वेखा, मैं हुक्म रजाई पढ़ जरूर लेना है, हुक्म रजाई चलना विचार जरूर लेना है, पर मैं चलदा एक दिन भी नहीं। ओही तेनू चंगे लगदे ने जिहड़े तेरे हुक्म विच रह के, जिहड़े तेनू गा के, जिहड़े तेनू विचार के, जिहड़े तेरी रजा विच तुर के अपने जीवन का पंध मुका लैंदे ने, तेरे घर वल आ जांदे ने, मैं भी उन्हां वल देख के अपने जीवन विच धारण करा। जे हर रोज लिस्ट पढ़ते रहे पर आप ना गाया, हर रोज़ उन्हां दियां गल्लां करदे रहे पर अपने जीवन विच ओ रजा दा सबक ना पढ़िया, तां यकीन करके जाणियो असी अपने वल्लों जबान तो बाणी ते पढ़दे रहे पर अपने जीवन विच धारण नहीं कीती। साहिब कहिंदे ने नहीं भलिया, एक गल चेता रखियो, जे मैं छोटी जी एक बेनती होर करन लगा, कई बार सानू अर्थ भी गलत कर दिते जांदे ने, मेरी सोच मुताबक हो सकदा सही होण, मैं इस गल ते दावा नहीं बनदा। कई बार असी कह दिंदे आ इह ते दवाई है जी, इह ते जाणी खाधी जाए अणजाणे खाधी जाए असर ते करदी है। मैनू माफ करना, यह गल गुरु साहिब नूं पुछ के वेख लो, सतगुरु जी मैं अणजाणपुणे च बाणी पढ़दा रहा तो मैनू पता ही ना होवे की है ते की मेरे ते असर करेगी। हजूर दा एक बचन है बड़ा प्यारा, सेवक सिख पूजन सब आवै सब गावै हर हर उत्तम बाणी, गावया सुनिया तिनका हर थाए पावै, जिन सतगुर की आग्या सत सत कर मानी। सतगुरु मैं ते अणजाण पुणे च गाई जाना, साहब कहिंदे भलिया यह गल वक्री है, अणजाण पुणे च गाउंदिया तेनू यह लाभ हो सकता है बाणी तेरी जबान ते चढ़ जाए, अणजाण पुणे च यह हो सकता है तेरी यह बाणी जड़ी तेनू मूँह जबानी याद हो जाए, पर जे तू अपने जीवन विच्चों सच लभना चाहुंदा है तां तेनू इस बाणी नाल फिर गुरु दे चरणां विच जुड़ना पवेगा, समझना पवेगा। एक गुरवाक कह के मैं इस गल वल आउणा चाहुंदा, आवो सिख सतगुरु के प्यारियो, गावो सच्ची बाणी, बाणी तां गावो गुरु केरी, बाणिया सिर बाणी। हुण यह पंक्ति वल ख्याल करियो, जे ते गल बणी कल्ली बाणी पढ़िया बन जाती फिर यह पंक्ति की लोड़ नहीं सी। जिनको नजर कर्म होवे हिरदे तिना समाणी, पुत्रा तेनू वेखण नू छोटा जिहा सफर लगदा, जबान तो लेके हिरदे तक पहुँचण लग्या तेनू छोटा जिहा सफर लगदा, पर यह गुरु कृपा तो बिना निजे निबड़ना, यह गुरु कृपा तो बिना निजे होना। जिन्हां दी जबान ते बाणी है उन्हां दे हिरदियां विच बाणी उदों जाणी जदों गुरु की कृपा वरत गई, जदों गुरु की रहमत बरस गई, जिन्हां दे उत्ते मालिक ने कृपा कर दित्ती। आवो सिख सतगुरु के प्यारियो, गावो सच्ची बाणी, बाणी तां गावो गुरु केरी, बाणियां सिर बाणी। जिनको नज़र कर्म होवे हिरदे तिना समाणी, कहण लगे जिन्हां दे उत्ते नज़र कर्म हुंदी है उन्हां दे हिरदियां विच जाके समाउंदी, उत्थों भुख लगनी है
ਫਿਰ ਮੈਂ ਅੰਮ੍ਰਿਤ ਪੀਵਾਂ ਅੰਮ੍ਰਿਤ ਛਕਾਂ। ਤਾਂ ਬੇਨਤੀ ਕਰ ਰਿਹਾ ਸੀ ਦਾਸ, ਸਾਰੀ ਦਿਹਾੜੀ ਘੁੰਮ ਕੇ ਵਿਚਰ ਕੇ ਆ ਕੇ ਲੋਕ ਸ਼ਾਮ ਨੂੰ, ਭਾਵੇਂ ਕੋਈ ਵਪਾਰੀ ਹੈ, ਭਾਵੇਂ ਕੋਈ ਨੌਕਰੀ ਵਾਲਾ ਹੈ, ਭਾਵੇਂ ਕੋਈ ਆਮ ਰੋਜ਼ੀ ਰੋਟੀ ਕਮਾਉਣ ਵਾਲਾ ਹੈ, ਸ਼ਾਮ ਦੇ ਵਕਤ ਤੋਂ ਆਪਣੇ ਘਰ ਵਿੱਚ ਆ ਕੇ ਇੱਕ ਗੱਲ ਦਾ ਫੈਸਲਾ ਕਰਦਾ, ਅੱਜ ਸਾਰੀ ਦਿਹਾੜੀ ਮੈਂ ਕੀ ਕਮਾਇਆ ਅਤੇ ਕੀ ਗਵਾਇਆ, ਮੈਂ ਘਾਟੇ ਵਿੱਚ ਜਾ ਰਿਹਾ ਜਾਂ ਮੈਂ ਵਾਧੇ ਵਿੱਚ ਜਾ ਰਿਹਾ। ਹਜ਼ੂਰ ਕਹਿਣ ਲੱਗੇ, ਪੁੱਤਰਾ ਸ਼ਾਮ ਦੇ ਵਕਤ ਆ ਕੇ ਅਸੀਂ ਮਾਲਕ ਦੇ ਚਰਨਾਂ ਵਿੱਚ ਜੁੜ ਕੇ ਇਸ ਗੱਲ ਦਾ ਖਿਆਲ ਕਰਨਾ, ਮੈਂ ਅੱਜ ਸਾਰੀ ਦਿਹਾੜੀ ਤੇਰੀ ਰਜ਼ਾ ਵਿੱਚ ਗੁਜ਼ਾਰੀ ਜਾਂ ਤੇਰੀ ਰਜ਼ਾ ਤੋਂ ਬਾਗੀ ਹੋ ਕੇ ਗੁਜ਼ਾਰੀ, ਮੈਂ ਸਾਰੀ ਦਿਹਾੜੀ ਤੈਨੂੰ ਗਾ ਕੇ ਗੁਜ਼ਾਰੀ ਜਾਂ ਤੇਰੇ ਚਰਨਾਂ ਵਿੱਚ ਨਿਰੇ ਸ਼ੰਕੇ ਸ਼ਿਕਵੇ ਕਰਕੇ ਗੁਜ਼ਾਰੀ, ਮੈਂ ਅੱਜ ਦਾ ਦਿਨ ਕਿਵੇਂ ਗੁਜ਼ਾਰਿਆ। ਜਦੋਂ ਸ਼ਾਮ ਦਾ ਵਕਤ ਆਉਂਦਾ, ਸ਼ਾਮ ਨੂੰ ਰਹਿਰਾਸ ਸਾਹਿਬ ਦੀ ਬਾਣੀ ਦੀ ਬੁੱਕਲ ਵਿੱਚ ਆਪਣੇ ਮਨ ਨੂੰ ਬਿਠਾ ਕੇ ਇਹਨੂੰ ਮਿੱਠੀਆਂ ਲੋਰੀਆਂ ਲਈਏ, ਇੱਕ ਵਕਤ ਆਵੇਗਾ ਜਦੋਂ ਇਹ ਵੀ ਗਾਉਣ ਲੱਗ ਜਾਏਗਾ। ਦੋ ਮਿੰਟ ਬਾਕੀ ਨੇ, ਮੈਂ ਉਹਨਾਂ 'ਚ ਸਮਾਪਤੀ ਕਰਨੀ ਹੈ। ਬੇਨਤੀ ਕਰਨ ਲੱਗਾ ਸਾਂ, ਜਦੋਂ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੀ ਕਿਉਂ ਕਵਾਂ, ਸਾਰੇ ਧਰਮਾਂ ਦਾ ਇੱਕ ਨਿਚੋੜ ਹੈ। ਬੰਦੇ ਦਾ ਰੱਬ ਵਿੱਚ ਮਿਲਾਪ ਹੋਣ ਲਈ ਸਭ ਤੋਂ ਵੱਡੀ ਅੜਚਣ ਜਿਹੜੀ ਹੈ ਉਹ ਮਨੁੱਖੀ ਹਉਮੈ ਹੈ, ਹੰਕਾਰ ਇਹਨੂੰ ਮਿਲਣ ਨਹੀਂ ਦਿੰਦਾ। ਸਾਹਿਬ ਨੂੰ ਪੁੱਛੀਏ ਵੀ ਹੰਕਾਰ ਜਾਂਦਾ ਕਿਵੇਂ ਹੈ, ਸਾਹਿਬ ਕਹਿੰਦੇ ਇਵੇਂ ਹੀ ਜਾਣਾ ਜਿਹੜੀ ਦਾਤ ਮੈਂ ਤੈਨੂੰ ਰੋਜ਼ ਦੱਸਦਾ। ਜਦੋਂ ਰੱਬ ਦੇ ਗੁਣ ਗਾਵਾਂਗੇ ਫਿਰ ਲਾਭ ਕੀ ਹੋਵੇਗਾ, ਗੁਣ ਗਾਵਤ ਤੇਰੀ ਉੱਤਰ ਸਮੈਲ ਬਿਨ ਸਜਾਏ ਹਉਮੈ ਵਿਖ ਫੈਲ। ਜਦੋਂ ਸ਼ਾਮ ਨੂੰ ਆ ਕੇ ਘਾਟੇ ਵਾਧੇ ਦਾ ਹਿਸਾਬ ਕਿਤਾਬ ਲਾਏਗਾ ਨਾ, ਉਦੋਂ ਇਹਦਾ ਮਨ ਠੋਕਰ ਮਾਰੇਗਾ। ਜੇ ਤੇ ਨਿਰੇ ਧੰਦੇ ਵਿੱਚ ਜੀਵਨ ਗੁਜ਼ਾਰਿਆ ਹੋਇਆ, ਮਨ ਨੂੰ ਠੋਕਰ ਬਣੇਗੀ ਗੁਰੂ ਕੀ ਬਾਣੀ, ਧੰਦਾ ਕਰਦਿਆਂ ਨਿਫਲ ਜਨਮ ਗਵਾਇਆ, ਸੁੱਖ ਦਾਤਾ ਮਨ ਨਾ ਵਸਾਇਆ। ਪਰ ਜੇ ਸ਼ਾਮ ਨੂੰ ਆ ਕੇ ਰੱਬ ਦੇ ਅੰਮ੍ਰਿਤ ਬੋਲਾਂ ਨਾਲ ਆਪਣੇ ਆਪ ਨੂੰ ਜੁੜੇਗਾ ਨਾ, ਫਿਰ ਇਹਦੇ ਮਨ ਵਿੱਚ ਇੱਕ ਵਿਚਾਰ ਆਏਗੀ, ਗੁਰਮੁਖ ਲਾਦਾ ਮਨ ਮੁੱਖ ਗਵਾਇਆ, ਤੁਦ ਆਪ ਵਿਛੋੜਿਆ ਆਪ ਮਿਲਾਇਆ, ਸਤਿਗੁਰੂ ਕਿਰਪਾ ਕਰ ਮੈਂ ਤੇਰੇ ਚਰਨਾਂ ਵਿੱਚ ਜੁੜ ਜਾਵਾਂ, ਮੈਂ ਇਸ ਰਹਿਰਾਸ ਸਾਹਿਬ ਦੀ ਬਾਣੀ ਵਿੱਚੋਂ ਰਾਹ ਦਾ ਖਰਚ ਲੱਭ ਲਾਂ, ਮੈਂ ਰਹਿਰਾਸ ਸਾਹਿਬ ਦੀ ਬਾਣੀ ਵਿੱਚੋਂ ਆਪਣੇ ਜੀਵਨ ਨੂੰ ਸ਼ਿੰਗਾਰ ਲਾਂ, ਮੈਂ ਇੰਨਾ ਕੁ ਤੇਰੇ ਨੇੜੇ ਹੋ ਜਾਵਾਂ, ਤੇਰੀ ਰਜ਼ਾ ਵਿੱਚ ਤੁਰ ਕੇ ਤੇਰੇ ਚਰਨਾਂ ਵਿੱਚ ਜੁੜ ਕੇ ਮੈਂ ਉਸ ਸੋਦਰ ਤੱਕ ਪਹੁੰਚ ਜਾਵਾਂ। ਦਰ ਦੀ ਵਿਚਾਰ ਆਪਾਂ ਆਉਣ ਵਾਲੇ ਸਮੇਂ 'ਚ ਕਰਾਂਗੇ, ਹੁਣ ਭੁੱਲਾਂ ਨੂੰ ਮਾਫ਼ ਕਰ ਦੇਣਾ, ਅਗਲੀ ਵਿਚਾਰ ਸਰਵਣ ਕਰੋ ਜੀ। ਆਓ ਅਸੀਂ ਸਮਾਪਤੀ ਸਾਰੇ ਇਸ ਪਰਪੱਕਤਾ ਦੇ ਨਾਲ ਕਰੀਏ ਔਰ ਇਸ ਗੱਲ ਨੂੰ ਸਮਝੀਏ, ਸਾਰਿਆਂ ਨੇ ਪਿੱਛੇ ਪਿੱਛੇ ਬੋਲਣਾ ਹੈ। ਰੱਬ ਜੀ ਨੂੰ, ਗੁਰੂ ਜੀ ਨੂੰ ਨਮਸਕਾਰ ਕਰਨੀ ਕੀ ਹੈ, ਰੱਬ ਜੀ ਨੂੰ ਗਾਉਣਾ ਕੀ ਹੈ, ਰੱਬ ਜੀ ਨੂੰ ਮੱਥਾ ਟੇਕਣਾ ਕੀ ਹੈ, ਸਮਝ ਆਏਗਾ। ਹਜ਼ੂਰ ਗੁਰਬਾਣੀ ਵਿੱਚ ਕਹਿੰਦੇ ਨੇ, ਤੁਦਨੋ ਨਿਵਣ ਮੰਨਣ ਤੇਰਾ ਨਾਉ, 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 ਤੁਦਨੋ ਨਿਵਣ ਮੰਨਣ ਤੇਰਾ ਨਾਉ। ਤੇਰਾ ਨਾਉ ਮੰਨ ਲੈਣਾ ਹੀ ਤੈਨੂੰ ਨਮਸਕਾਰ ਕਰਨੀ ਹੈ। ਸੋ ਇਸ ਗੱਲ ਨੂੰ ਪਰਪੱਕ ਕਰਕੇ ਜਾਣਾ ਹੈ। ਅਸੀਂ ਬਾਣੀ ਨੂੰ ਪੜ੍ਹ ਰਹੇ ਹਾਂ, ਬਾਣੀ ਨੂੰ ਵਿਚਾਰ ਰਹੇ ਹਾਂ, ਮੁਬਾਰਕ ਹੈ, ਪਰ ਅਗਲਾ ਸਟੈਪ ਜ਼ਰੂਰੀ ਹੈ, ਜੋ ਵਿਚਾਰਿਆ ਹੈ ਉਸਨੂੰ ਜੀਵਨ ਵਿੱਚ ਧਾਰ ਲਈਏ। ਗੁਰੂ ਕਿਰਪਾ ਕਰੇ, ਸਮੇਂ ਦੀ ਸਮਾਪਤੀ ਹੈ। ਮੈਂ ਫਿਰ ਮਾਫ਼ੀ ਮੰਗ ਰਿਹਾ ਹਾਂ, ਕਿਉਂਕਿ ਸਾਡਾ ਇਹ ਸੁਭਾਅ ਨਹੀਂ ਕਿ ਵਿੱਚੋਂ ਹੀ ਵਿੱਚੋਂ ਅਰਥ ਕਰੇ ਜਾਣ, ਪਰ ਸਮੇਂ ਨੂੰ ਵੀ ਅਸੀਂ ਦੇਖਣਾ ਜ਼ਰੂਰੀ ਹੈ। ਬੇਨਤੀ ਕੀਤੀ ਸੀ ਕਿ ਸਮਾਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਸੋ ਕੁਝ ਪੰਕਤੀਆਂ ਜਿਹੜੀਆਂ ਰਹਿ ਗਈਆਂ ਨੇ, ਜਿਵੇਂ ਸਹੀ ਤੁਦਨੋ ਗਾਵਨ ਜੋ ਤੁਦ ਭਾਵਨ, ਰੱਤੇ ਤੇਰੇ ਭਗਤ ਰਸਾਲੇ, ਉਹੀ ਤੈਨੂੰ ਗਾਉਂਦੇ ਹਨ ਜੋ ਤੈਨੂੰ ਭਾਉਂਦੇ ਹਨ। ਭਗਤ ਜਿਹੜੇ ਨੇ ਰਸਾਲੇ ਮੈਨੇ ਰਸਾਂ ਦੇ ਘਰ, ਰਸੀਏ ਜਿਹੜੇ ਨੇ ਉਹ ਰੱਤੇ ਰਹਿੰਦੇ ਨੇ ਤੇਰੇ ਨਾਮ ਦੇ ਵਿੱਚ ਹੀ।
ਹੋਰ ਕਿਤੇ ਤੁਧਨੋਂ ਗਾਵਨ, ਹੋਰ ਕਿੰਨੇ ਹੀ ਤੈਨੂੰ ਗਾ ਰਹੇ ਹਨ, ਸੇ ਮੈਂ ਚਿੱਤ ਨਾ ਆਵਨ, ਉਹ ਮੇਰੇ ਚੇਤੇ ਵਿੱਚ ਵੀ ਨਹੀਂ ਆਉਂਦੇ, ਚਿੱਤ ਵਿੱਚ ਵੀ ਨਹੀਂ ਆਉਂਦੇ। ਨਾਨਕ ਕਿਆ ਵਿਚਾਰੇ, ਨਾਨਕ ਜਿਹੜਾ ਹੈਗਾ ਕੀ ਵਿਚਾਰ ਕਰ ਸਕਦਾ ਹੈ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਦੋ ਦੋ ਅੱਖਰਾਂ ਦਾ ਜੋੜਾ ਬਣਾ ਕੇ ਇਹਦਾ ਪਾਠ ਕਰਨਾ ਹੈ, ਕਿਉਂਕਿ ਸਾਹਿਬ ਸਾਚਾ ਨਾਲ ਜੁੜੇਗਾ, ਸਾਚੀ ਇਸਤਰੀ ਲਿੰਗ ਹੈ, ਨਾਈ ਦਾ ਅਰਥ ਹੈ ਵਡਿਆਈ, ਉਹ ਉਹਦੇ ਨਾਲ ਜੁੜੇਗਾ। ਇਹ ਸਾਚਾ ਸਾਚੀ ਨਾਈ ਦਾ ਪਾਠ ਕਰਨ ਦਾ ਵੀ ਸਾਡੇ 'ਚ ਪ੍ਰਚਲਨ ਹੈ, ਪਰ ਪ੍ਰੋਫੈਸਰ ਸਾਹਿਬ ਸਿੰਘ ਜੀ ਮੁਤਾਬਕ ਸਾਹਿਬ ਸਾਚਾ, ਸਾਹਿਬ ਜਿਹੜਾ ਹੈ ਸਦਾ ਇੱਥੇ ਰਹਿਣ ਵਾਲਾ ਹੈ, ਸਾਚੀ ਨਾਈ ਅਤੇ ਉਹਦੀ ਵਡਿਆਈ ਜਿਹੜੀ ਹੈ ਉਹ ਵੀ ਹਮੇਸ਼ਾ ਰਹਿਣ ਵਾਲੀ ਹੈ। ਸੋ ਸੋਈ ਸੋਈ ਜਿਸਨੇ ਸ੍ਰਿਸ਼ਟੀ ਪੈਦਾ ਕੀਤੀ ਹੈ ਉਹ ਇਸੇ ਵੇਲੇ ਵੀ ਮੌਜੂਦ ਹੈ, ਕਾਇਮ ਰਹਿਣ ਵਾਲਾ ਹੈ, ਮਾਲਕ ਸਦਾ ਕਾਇਮ ਰਹਿਣ ਵਾਲਾ ਹੈ, ਵਡਿਆਈ ਕਾਇਮ ਰਹਿਣ ਵਾਲੀ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਕਰ ਕਰ ਦੇਖਿਆ ਕੀਤਾ ਆਪਣਾ ਜਿਉਂ ਤਿਸ ਦੀ ਵਡਿਆਈ। ਜਪਜੀ ਸਾਹਿਬ ਵਿੱਚ ਜਿਵ ਹੈ, ਇੱਥੇ ਜਿਉਂ ਹੈ, ਇੱਥੇ ਦੇਖਿਆ ਹੈ, ਉੱਥੇ ਵੇਖਿਆ ਹੈ, ਧਿਆਨ ਰੱਖਣਾ, ਦੱਦੇ ਵਿਚਾਰੇ ਉੱਥੇ ਵਾਹਵੇ ਨਾਲ ਵਿਚਾਰੇ ਹੈ। ਸੋ ਇਹ ਅੰਤਰ ਵੀ ਅਸੀਂ ਧਿਆਨ ਰੱਖਣੇ ਹਨ। ਜਿਸ ਪ੍ਰਭੂ ਨੇ ਕਈ ਕਿਸਮਾਂ ਦੇ ਜਿਨਸਾਂ ਦੀ ਮਾਇਆ ਰਚ ਦਿੱਤੀ, ਜਿਵੇਂ ਉਹਦੀ ਰਜ਼ਾ ਹੈ, ਜਗਤ ਨੂੰ ਪੈਦਾ ਕਰਕੇ ਫਿਰ ਆਪਣੇ ਪੈਦਾ ਕੀਤੇ ਦੀ ਸੰਭਾਲ ਵੀ ਕਰਦਾ ਹੈ, ਅਤੇ ਲਾਸਟ ਪੰਕਤੀਆਂ ਦੀ ਅਸੀਂ ਵਿਚਾਰ ਕਰ ਚੁੱਕੇ ਸਾਂ। ਸੋ ਇਤਨੀ ਹੀ ਸੇਵਾ ਮਨਜ਼ੂਰ ਕਰਨੀ, ਹੋਈਆਂ ਬੇਅੰਤ ਭੁੱਲਾਂ ਤੋਂ ਖਿਮਾ ਬਖਸ਼ਿਸ਼ ਕਰੋ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।